ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ 2 ਸੈਗਮੈਂਟ ਨੇ ਹਰ ਰੋਜ਼ ਹੁਣ ਹੁੰਦੇ ਨੇ। ਪਹਿਲੇ ਸੈਗਮੈਂਟ ਵਿੱਚ ਅਸੀਂ ਡਾਕਟਰ ਅੰਕੁਸ਼ ਗੋਇਲ ਨੂੰ ਫੋਨ ਕਰਦੇ ਹਾਂ ਤੇ ਜਦੋਂ ਉਹ ਸਾਡਾ ਫੋਨ ਮਿਲ ਜਾਂਦਾ ਤੇ ਤੁਹਾਡੇ ਨਾਲ ਅਸੀਂ ਲਾਈਵ ਉਹਨਾਂ ਦੇ ਜਿਹੜੇ ਸਵਾਲ ਨੇ ਤੁਸੀਂ ਸਵਾਲ ਪੁੱਛਦੇ ਹੋ ਉਹ ਤੁਹਾਨੂੰ ਜਵਾਬ ਦਿੰਦੇ ਨੇ। ਡਾਕਟਰ ਅੰਕੁਸ਼ ਗੋਇਲ ਇਹ ਨਹੀਂ ਕੋਈ ਵੈਦ ਨੇ ਜਾਂ ਹੋਮੋਪੈਥੀ ਦੇ ਨੇ ਜਾਂ ਨੈਚੁਰੋਪੈਥੀ ਦੇ ਨੇ, ਇਹ ਐਲੋਪੈਥੀ ਦੇ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਅਮਰੀਕਨ ਗਵਰਨਮੈਂਟ ਦੇ ਵੱਲੋਂ ਲਾਇਸੈਂਸ ਡਾਕਟਰ ਨੇ। ਸੋ ਇਸ ਕਰਕੇ ਜੋ ਵੀ ਉਹ ਤੁਹਾਨੂੰ ਗੱਲ ਕਹਿੰਦੇ ਨੇ ਉਹ ਬੜੀ ਆਥੈਂਟਿਕ ਹੁੰਦੀ ਹੈ। ਤੁਸੀਂ ਸਵਾਲ ਪੁੱਛੋ, ਸਵਾਲ ਪੁੱਛਣ ਦੇ 2 ਫਾਇਦੇ। ਨੰਬਰ 1 ਤੁਹਾਡੀ ਆਪਣਾ ਵੀ ਸੰਗ ਖੁੱਲ੍ਹ ਜਾਂਦੀ ਹੈ, ਪਹਿਲਾਂ ਤਾਂ ਐਂ ਕਹ ਲਓ। ਦੂਜੀ ਤੁਹਾਡੀ ਪ੍ਰੋਬਲਮ ਤੇ ਤੀਸਰੀ ਇਹ ਜਿਹੜੀ ਪ੍ਰੋਬਲਮ ਹੈ ਉਹ ਹਜ਼ਾਰਾਂ ਬੰਦਿਆਂ ਦੀ ਹੋਰ ਵੀ ਹੋ ਸਕਦੀ ਜਿਹੜੇ ਭੈਣ ਭਰਾ ਨਹੀਂ ਸਵਾਲ ਪੁੱਛ ਸਕਦੇ। ਸੋ ਜਦੋਂ ਤੁਸੀਂ ਸਵਾਲ ਪੁੱਛੋ ਤੁਸੀਂ ਦੂਜਿਆਂ ਦਾ ਵੀ ਫਾਇਦਾ ਕਰ ਦਿੰਦੇ ਹੋ। ਦੂਸਰਾ ਫਾਇਦਾ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਕਿਸੇ ਵੀ ਫੈਮਿਲੀ ਡਾਕਟਰ ਨੂੰ ਕਲੀਨਿਕ ਦੇ ਵਿੱਚ ਜਾ ਕੇ ਮਿਲਦੇ ਹੋ ਤਾਂ ਉਹ ਤੁਹਾਨੂੰ 1 ਮਿੰਟ ਜਾਂ 2 ਮਿੰਟ ਜਾਂ 3 ਮਿੰਟ ਦੇ ਦੂਗਾ, ਹੋਰ ਕਿਉਂਕਿ ਲਾਈਨਾਂ ਤਾਂ ਬਾਹਰ ਢੇਰਾਂ ਦੇ ਢੇਰ ਲੱਗੇ ਹੁੰਦੇ ਨੇ। ਪਰ ਜਦੋਂ ਤੁਸੀਂ ਰੇਡੀਓ ਤੇ ਪੁੱਛਦੇ ਹੋ ਫਿਰ ਉਹ ਤੁਹਾਨੂੰ ਡਿਟੇਲ ਦੇ ਵਿੱਚ ਜਿਹੜੇ ਨੇ ਉਹ ਆਨਸਰ ਦਿੰਦੇ ਨੇ, ਤੁਹਾਨੂੰ ਉਹ ਬਹੁਤ ਜ਼ਿਆਦਾ ਕਲੈਰਿਟੀ ਹੋ ਜਾਂਦੀ ਹੈ। ਸੋ ਜੇ ਤੁਸੀਂ ਸਵਾਲ ਪੁੱਛਣੇ ਹੋਣ, ਡਾਕਟਰ ਸਾਹਿਬ ਲਾਈਨ ਤੇ ਆ ਗਏ ਨੇ, ਸੋ ਤੁਸੀਂ ਆਪਣਾ ਫੋਨ ਪੁੱਛ ਸਕਦੇ ਹੋ, ਸਵਾਲ ਕਰ ਸਕਦੇ ਹੋ। ਅੱਜ ਦਾ ਜਿਹੜਾ ਟੌਪਿਕ ਡਾਕਟਰ ਅੰਕੁਸ਼ ਦੇ ਨਾਲ ਹੈ, ਉਹਨਾਂ ਨੇ ਲਾਸਟ ਵੀਕ ਹੀ ਦੱਸ ਦਿੱਤਾ ਸੀਗਾ ਕਿ ਬਲੱਡ ਪ੍ਰੈਸ਼ਰ ਦੇ ਉੱਤੇ ਗੱਲ ਕਰਾਂਗੇ। ਇਹਦੇ ਬਾਰੇ ਲੋਕਾਂ ਨੂੰ ਬਹੁਤ ਕਨਫਿਊਜ਼ਨ ਹੈ। ਮੈਂ ਈਵਨ ਲਾਸਟ ਨਾਈਟ ਸਾਡੇ ਗੈਸਟ ਆਏ ਸੀਗੇ ਤੇ ਉਹ ਵੀ ਬਲੱਡ ਪ੍ਰੈਸ਼ਰ ਤੇ ਕੁਦਰਤੀ ਪਰ ਚਾਂਸ ਗੱਲ ਚੱਲੀ, ਕਿਉਂਕਿ ਡਾਕਟਰ ਸਾਹਿਬ ਨੇ ਪਹਿਲਾਂ ਵੀ ਇਹ ਇੰਟਰਵਿਊਜ਼ ਦਿੱਤੀਆਂ ਨੇ ਤੇ ਮੈਨੂੰ ਪਤਾ ਸੀ ਲੋਕਾਂ ਦੇ ਕਿਸ ਤਰ੍ਹਾਂ ਦੇ ਬਹੁਤ ਭੁਲੇਖੇ ਨੇ। ਜਿਸ ਤਰ੍ਹਾਂ ਇੱਕ ਸਭ ਤੋਂ ਵੱਡਾ ਭੁਲੇਖਾ ਉਹ ਕਹਿੰਦੇ ਨੇ ਵੀ 3 ਵਾਰ ਟੈਸਟ ਕਰੋ ਤੇ ਤਿੰਨਾਂ ਦੀ ਐਵਰੇਜ ਕੱਢੋ, ਪਰ ਮੇਰੇ ਖਿਆਲ ਡਾਕਟਰ ਇਹ ਕਹਿੰਦੇ ਨੇ 3 ਵਾਰੀ ਟੈਸਟ ਕਰ ਦਿਓ, ਜਿਹੜਾ ਤੀਸਰਾ ਨੰਬਰ ਹੁੰਦਾ ਉਹਨੂੰ ਫਾਈਨਲ ਮੰਨੋ, ਐਵਰੇਜ ਨਾ ਕੱਢੋ। ਸੋ ਇਸੇ ਤਰ੍ਹਾਂ ਕਿੱਥੇ ਬਾਂਹ ਰੱਖਣੀ ਹੈ। ਹਾਈ ਬਲੱਡ ਪ੍ਰੈਸ਼ਰ ਤੇ ਲੋ ਬਲੱਡ ਪ੍ਰੈਸ਼ਰ, ਇਹ ਨਹੀਂ ਵੀ ਜੇ ਉੱਪਰਲਾ ਜ਼ਿਆਦਾ ਹੈ ਤੇ ਥੱਲੜਾ ਘੱਟ ਹੈ ਤਾਂ ਵੀ ਠੀਕ ਹੈ, ਨਹੀਂ, ਜਿੱਥੇ ਵੀ ਦੋਨਾਂ 'ਚ ਕੋਈ ਵੀ ਉੱਪਰ ਹੈ ਚਾਹੇ ਉਹਦੇ ਬਾਰੇ ਵੀ ਆਪਾਂ ਡਾਕਟਰ ਸਾਹਿਬ ਤੋਂ ਰਾਏ ਲੈ ਲਾਂਗੇ। ਤੁਹਾਡਾ ਕੋਈ ਵੀ ਸਵਾਲ ਹੈ ਸਟੂਡੀਓ 'ਚ ਕਾਲ ਕਰ ਸਕਦੇ ਹੋ 4166201778। ਤੁਸੀਂ ਕਾਲ ਕਰੋ, ਮੈਂ ਡਾਕਟਰ ਸਾਹਿਬ ਨਾਲ ਲਾਈਨ ਬਣਾਉਣਾ। ਜਦੋਂ ਹੀ ਤੁਹਾਡਾ ਸਵਾਲ ਆ ਜਾਂਦਾ ਥੋੜੀ ਜਿਹੀ ਵੇਟ ਕਰ ਲਿਆ ਕਰੋ ਤੇ ਡਾਕਟਰ ਸਾਹਿਬ ਉਹਦਾ ਉੱਤਰ ਦੇਣਗੇ। ਸੋ ਲੈਟਸ ਸਟਾਰਟ ਦਾ ਟੌਪਿਕ। ਸੋ ਜਿਹੜਾ ਹੈਗਾ ਡਾਕਟਰ ਸਾਹਿਬ ਲਾਈਨ ਤੇ ਨੇ, ਡਾਕਟਰ ਅੰਕੁਸ਼ ਗੋਇਲ, ਵੈਲਕਮ ਟੂ ਦ ਸ਼ੋ ਪਲੀਜ਼। ਓ ਥੈਂਕ ਯੂ ਸੋ ਮਚ। ਹੈਲੋ, ਹਾਂਜੀ। ਸੌਰੀ ਮੈਂ ਇੱਕ ਮਿੰਟ ਹੈੱਡਫੋਨ ਲਾਉਣਾ ਭੁੱਲ ਗਿਆ ਸੀ। ਹਾਂਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਲਾਸਟ ਵੀਕ ਕਿਹਾ ਸੀਗਾ ਕਿ ਬਲੱਡ ਪ੍ਰੈਸ਼ਰ ਦੇ ਉੱਤੇ ਗੱਲ ਕਰਨੀ ਹੈ, ਸੋ ਤੁਸੀਂ ਜਿੰਨਾ ਚਿਰ ਅਸੀਂ ਕੋਈ ਸਰੋਤਾ ਕੁਐਸਚਨ ਨਹੀਂ ਪੁੱਛਦਾ, ਸੋ ਤੁਸੀਂ ਪਲੀਜ਼ ਬਲੱਡ ਪ੍ਰੈਸ਼ਰ ਦੇ ਉੱਤੇ ਦੱਸੋ ਵੀ ਲੋਕਾਂ 'ਚ ਕੀ ਕਨਫਿਊਜ਼ਨ ਹੈ। ਜਿਵੇਂ ਕਿ ਮੈਂ ਹੁਣੀ ਦੱਸ ਕੇ ਹਟਿਆ ਕਿ ਰਾਤੀ ਕਈ ਬੰਦੇ ਮੈਨੂੰ ਕਹਿ ਰਹੇ ਸੀਗੇ ਕਿ 3 ਵਾਰੀ ਟੈਸਟ ਕਰੋ ਤੇ ਤਿੰਨਾਂ ਦਾ ਐਵਰੇਜ ਕੱਢ ਲਓ, ਤੇ ਮੇਰੇ ਖਿਆਲ ਤੁਹਾਡਾ ਡਿਫਰੈਂਟ ਆਨਸਰ ਹੋਏਗਾ। ਤੇ ਦੂਸਰਾ ਕਿੰਨਾ ਬਲੱਡ ਪ੍ਰੈਸ਼ਰ ਹੋਣਾ ਚਾਹੀਦਾ, ਉੱਪਰਲਾ ਕਿੰਨਾ, ਥੱਲੜਾ ਕਿੰਨਾ, ਇਹ ਨਹੀਂ ਇੱਕ ਉੱਪਰਲਾ ਵੱਧ ਜਾਂ ਥੱਲੜਾ ਵੱਧ, ਜਿਹੜਾ ਵੀ ਵਧੇ ਕਿਸ ਤਰ੍ਹਾਂ ਦੀ ਤੁਹਾਡੀ ਗੱਲਬਾਤ ਹੈ, ਕਿਉਂ ਹੁੰਦਾ ਬਲੱਡ ਪ੍ਰੈਸ਼ਰ ਤੇ ਇਹਦੇ ਨਿਸ਼ਾਨੀਆਂ ਕੋਈ ਹੈਗੀਆਂ, ਕਿ ਕਿੰਨਾ ਕੁ ਖਤਰਨਾਕ ਹੈ, ਇਹਦੇ ਬਾਰੇ ਦੱਸੋ। ਤੇ ਜਦੋਂ ਕੋਈ ਲਾਈਨ ਆ ਗਈ ਫਿਰ ਮੈਂ ਤੁਹਾਨੂੰ ਵਿੱਚ ਦੀ ਕੁਐਸਚਨ ਪੁੱਛ ਲਾਂਗਾ। ਹਾਂਜੀ, ਯਾ ਡੈਫੀਨਿਟਲੀ। ਸੋ ਪਹਿਲੀ ਗੱਲ ਤਾਂ ਲਾਈਕ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਹਾਈਪਰਟੈਂਸ਼ਨ ਇਜ਼ ਅਨਦਰ ਨੇਮ ਫॉर ਹਾਈ ਬਲੱਡ ਪ੍ਰੈਸ਼ਰ। ਤੇ ਆਪਾਂ ਇਹਦੇ ਬਾਰੇ ਕੇਅਰ ਕਿਉਂ ਕਰਦੇ ਆ? ਜਸਟ ਲਾਈਕ ਲਾਸਟ ਵੀਕ ਐਂਡ ਦ ਵੀਕ ਬਿਫੋਰ, ਜਿਹੜੀ ਬਲੱਡ ਪ੍ਰੈਸ਼ਰ ਉਹ ਆਪਣੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਆ, ਵੈਸੇ ਵੀ ਜੈਨੇਟਿਕਲੀ ਵੀ, ਬਟ ਦੂਸਰੀ ਰੀਜ਼ਨ ਜ਼ਿਆਦਾ ਹੈਗੀ ਆ ਬਿਕਾਜ਼ ਆਪਾਂ ਉਹ ਜਿਹੜੀਆਂ ਚੀਜ਼ਾਂ ਖਾਂਦੇ ਆ ਲਾਈਕ ਸਾਲਟ, ਸ਼ੂਗਰ ਐਂਡ ਕਾਰਬੋਹਾਈਡਰੇਟਸ, ਜਿੱਦਾਂ ਬ੍ਰੈਡ, ਰੋਟੀ, ਰਾਈਸ, ਆਲੂ, ਪਾਸਤਾ, ਮੈਦੇ ਵਾਲੀਆਂ ਚੀਜ਼ਾਂ, ਜਿਹਦੇ ਨਾਲ ਲਾਈਕ ਸ਼ੂਗਰ ਐਂਡ ਬਲੱਡ ਪ੍ਰੈਸ਼ਰ ਐਂਡ ਕੋਲੈਸਟਰੋਲ ਐਂਡ ਹਾਰਟ ਅਟੈਕ ਜ਼ਿਆਦਾ ਹੁੰਦੇ ਆ। ਸੋ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਬਲੱਡ ਪ੍ਰੈਸ਼ਰ ਹੈ ਕੀ ਆ, ਕਾਹਦੇ ਨਾਲ ਹੁੰਦਾ, ਕਿੱਦਾਂ ਚੈੱਕ ਕਰਨਾ ਚਾਹੀਦਾ, ਕਿਦੋਂ ਚੈੱਕ ਕਰਨਾ ਚਾਹੀਦਾ, ਕਿਹਦੇ ਨਾਲ ਠੀਕ ਹੁੰਦਾ ਤੇ ਹੋਰ ਕੀ ਆਪਾਂ ਕਰ ਸਕਦੇ। ਸੋ ਇਹ ਚੀਜ਼ਾਂ ਆਪਾਂ ਸਾਰੀਆਂ ਅੱਜ ਗੱਲ ਕਰਾਂਗੇ। ਸੋ ਪਹਿਲੀ ਗੱਲ ਤਾਂ ਕੋਈ ਵੀ ਚੀਜ਼ ਦੇ ਵਿੱਚ ਆਪਾਂ ਹਮੇਸ਼ਾ ਡੈਫੀਨੇਸ਼ਨ ਕਹਿੰਦੇ ਵੀ ਕੀ ਆ। ਸੋ ਹਾਈਪਰਟੈਂਸ਼ਨ ਦਾ ਮਤਲਬ ਆ ਹਾਈ ਬਲੱਡ ਪ੍ਰੈਸ਼ਰ, ਤੇ ਉਹ ਕੀ ਆ? ਉਹ ਹੈਗਾ ਵੀ ਆਪਣੇ ਆਰਟਰੀਜ਼ ਐਂਡ ਵੇਨਸ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਬਲੱਡ ਹੁੰਦਾ ਹੀ ਆ, ਹਨਾ। ਬਲੱਡ ਆਪਣੇ ਬਾਡੀ ਦੇ ਵਿੱਚ ਬਣਦਾ, ਉਹਦੇ ਵਿੱਚ ਆਕਸੀਜਨ ਟਰਾਂਸਪੋਰਟ ਹੁੰਦਾ, ਉਹੀ ਆਕਸੀਜਨ ਸਾਰੇ ਔਰਗਨਸ ਨੂੰ ਜਾਂਦਾ। ਜਦੋਂ ਉਹ ਔਰਗਨਸ ਨੇ ਉਹਨੂੰ ਆਕਸੀਜਨ ਨੂੰ ਲੈ ਲਿਆ, ਉਹ ਵਾਪਸ ਕਾਰਬਨ ਡਾਈਆਕਸਾਈਡ ਲੈ ਕੇ ਜਾਂਦੀ ਹੈ, ਐਂਡ ਦੈਨ ਇਨ ਦ ਲੰਗਸ ਦੇਰ ਇਜ਼ ਅ ਐਕਸਚੇਂਜ ਐਂਡ ਦੈਟਸ ਹਾਊ ਵੀ ਲਿਵ, ਹਨਾ। ਆਕਸੀਜਨ ਤੋਂ ਬਿਨਾਂ ਆਪਾਂ ਨਹੀਂ ਬਚ ਸਕਦੇ, ਬਲੱਡ ਤੋਂ ਬਿਨਾਂ ਆਪਾਂ ਨਹੀਂ ਬਚ ਸਕਦੇ। ਪਰ ਉਹੀ ਬਲੱਡ ਸਮਟਾਈਮਸ ਆਰਟਰੀਜ਼ ਦੇ ਵਿੱਚ ਥੋੜ੍ਹਾ ਜਿਹਾ ਉਹਦਾ ਪ੍ਰੈਸ਼ਰ ਵੱਧ ਜਾਂਦਾ। ਕਿਉਂ ਵੱਧਦਾ? ਦੇਰ ਸੋ ਮੈਨੀ ਡਿਫਰੈਂਟ ਰਿਸਕ ਫੈਕਟਰਸ। ਬਲੱਡ ਪ੍ਰੈਸ਼ਰ ਵੱਧ ਸਕਦਾ, ਲਾਈਕ ਬਲੱਡ ਪ੍ਰੈਸ਼ਰ ਬਣਿਆ ਹੋਇਆ ਬਲੱਡ ਤੋਂ, ਤੇ ਬਲੱਡ ਪ੍ਰੈਸ਼ਰ ਵੱਧ ਸਕਦਾ ਸਾਲਟ ਨਾਲ। ਜੇ ਆਪਾਂ ਜ਼ਿਆਦਾ ਸਾਲਟ ਖਾ ਰਹੇ ਆ ਦੈਨ ਆਪਣਾ ਜਿਹੜਾ ਬਲੱਡ ਆ ਆਰਟਰੀਜ਼ ਦੇ ਵਿੱਚ ਉਹ ਵੀ ਵਧੂਗਾ ਬਿਕਾਜ਼ ਸਾਲਟ ਡਰਾਜ਼ ਇਨ ਵਾਟਰ,
then अपना pressure बढ़ सकता. Same with sugar. जे अपने arteries hard हो गए age ਦੇ ਨਾਲ ਉਹਦੇ ਨਾਲ blood pressure बढ़ सकता. ਤਾਂ ही generally age is a risk factor for blood pressure. And then there's other risk factors too. Stress ਦੇ ਨਾਲ blood pressure बढ़दा, smoking ਨਾਲ बढ़दा, drinking ਨਾਲ बढ़दा, so many different things. पर बढ़दा की मतलब है simply blood hypertension. The definition हैगा if you're an adult without sugar diabetes, ਸਾਰਿਆਂ ਦਾ ਆਪਣਾ blood pressure ਆਪਾਂ ਚਾਹੁੰਦੇ ਹਾਂ less than 140 over 90. So ਉਹਦਾ ਮਤਲਬ ਹੈ ਜੇ ਮੇਰਾ ਦੋਨੇ ਠੀਕ ਚਾਹੀਦੇ ਆ. So if my blood pressure is 140 over 90, ਇਹ ਵੀ high ਆ. ਜੇ ਮੇਰਾ blood pressure ਹੈਗਾ 120 over 92, ਇਹ ਵੀ high ਆ. ਜੇ ਮੇਰਾ blood pressure ਹੈਗਾ 142 over 80, ਇਹ ਵੀ high ਆ. ਇਹ ਤਿੰਨ ਕਿਉਂ high ਆ? Because ਆਪਾਂ ਦੋਨੇ number ਚਾਹੀਦੇ ਆ less than 140 over 90. ਕਈ ਲੋਕੀ ਕਹਿੰਦੇ ਹਾਂ ਬੋ ਤੀਜਾ number ਵੀ ਆਉਂਦਾ, ਉਹ ਹੁੰਦਾ heart rate. And ਉਹਦੇ ਬਾਰੇ that's not linked with blood pressure, so ਉਹਦੇ ਬਾਰੇ ਤਾਂ ਆਪਾਂ ਗੱਲ ਕਰਨੀ ਨਹੀਂ. But this is the definition. When I won't talk too much because I think it gets boring. But ਜਿਹੜੇ ਤੁਹਾਡੇ ਪਹਿਲਾਂ ਦੋ question ਸੀ, ਤੁਸੀਂ ਕਿਹਾ ਸੀ ਵੀ 3 ਵਾਰੀ ਚੈੱਕ ਕਰਨਾ ਚਾਹੀਦਾ. ਹਾਂਜੀ, ਜਦੋਂ ਆਪਾਂ ਬਾਅਦ ਚ ਗੱਲ ਕਰਾਂਗੇ ਵੀ ਕਿੰਨਾ ਚੈੱਕ ਕਰੀਦਾ, exactly method ਕੀ ਹੁੰਦਾ, I will explain further, but it's not the average. So ਮਤਲਬ 3 ਵਾਰੀ ਜਦੋਂ ਤੁਸੀਂ ਚੈੱਕ ਕਰਦੇ ਉਹਨੂੰ add ਕਰਕੇ don't divide by 3, average नहीं करना. ਆਪਾਂ ਸਿਰਫ ਤੀਜੇ ਨੰਬਰ ਦੇਖਣਾ, ਪਹਿਲੇ ਦੋਨੋਂ ਭੁੱਲ ਜਾਓ. and then ਹੋਰ ਚੀਜ਼ਾਂ ਆਪਾਂ ਗੱਲ ਕਰਾਂਗੇ ਉਸ ਤੋਂ ਬਾਅਦ. ਹਾਂਜੀ. ਸੋ ਡਾਕਟਰ ਸਾਹਿਬ ਇੱਕ ਗੱਲ ਹੋਰ ਤੁਸੀਂ ਦੱਸਿਓ ਵੀ ਕਈ ਵਾਰੀ ਲੋਕ ਇਸ ਤਰ੍ਹਾਂ ਦਾ, ਮੈਨੂੰ ਵੀ ਖੁਦ ਵੀ ਭੁਲੇਖਾ ਸੀਗਾ ਵੀ ਹਮੇਸ਼ਾ ਜਿਹੜਾ ਬਲੱਡ ਪ੍ਰੈਸ਼ਰ ਚੈੱਕ ਕਰਨਾ ਉਹ ਲੈਫਟ ਆਰਮ ਤੇ ਹੀ ਕਰਨਾ ਹੈ ਤੇ ਰਾਈਟ ਆਰਮ ਤੇ ਨਹੀਂ. ਕੀ ਇਹ ਗੱਲ ਟਰੂ ਹੈ? ਜਿਸ ਤਰ੍ਹਾਂ ਕਿ ਤੁਸੀਂ ਹੁਣ ਦੋ ਗੱਲਾਂ ਤਾਂ ਬੜੀਆਂ ਕਲੀਅਰ ਕਰਤੀਆਂ ਕਿ ਜਦੋਂ ਆਪਾਂ 3 ਵਾਰ ਬਲੱਡ ਟੈਸਟ ਕਰਦੇ ਹਾਂ ਤੇ 3 ਵਾਰ ਦੇ ਵਿੱਚ ਐਵਰੇਜ ਨਹੀਂ ਕੱਢਣਾ, ਜਿਹੜਾ ਲਾਸਟ ਜਿਹੜਾ ਤੀਸਰਾ ਹੁੰਦਾ ਉਹਨੂੰ ਫਾਈਨਲ ਡਿਸੀਜਨ ਕਰ ਲੈਣਾ. ਤੇ ਦੂਸਰੀ ਤੁਸੀਂ ਗੱਲ ਇਹ ਦੱਸੀ ਹੈ ਵੀ ਜਿਹੜਾ ਬਲੱਡ ਪ੍ਰੈਸ਼ਰ ਹੈ 140 ਉਧਰੋਂ 140 ਤੋਂ ਉੱਪਰ ਨਹੀਂ ਹੋਣਾ ਚਾਹੀਦਾ ਤੇ ਜਿਹੜਾ ਥੱਲੜਾ ਹੈਗਾ ਉਹ 90 ਤੋਂ ਥੱਲੇ ਹੋਣਾ ਚਾਹੀਦਾ. ਤੇ ਤੁਸੀਂ ਇਹ ਗੱਲ ਬੜੀ ਕਲੀਅਰ ਕੀਤੀ ਹੈ ਵੀ ਇਹਦਾ ਮਤਲਬ ਇਹ ਨਹੀਂ ਕਿ ਦੋਨੇ ਜੇ 140 ਤੋਂ ਉੱਪਰ ਹੈ ਤਾਂ ਵੀ ਹਾਈ ਹੈ ਉੱਪਰਲਾ, ਤੇ ਥੱਲੜਾ ਜੇ ਜਿਹੜਾ 90 ਤੋਂ ਉੱਪਰ ਹੈ ਤਾਂ ਵੀ ਹਾਈ ਹੈ. ਇਹ ਨਹੀਂ ਹੈ ਵੀ ਇੱਕ ਠੀਕ ਹੈ ਇੱਕ ਨਹੀਂ, ਦੋਨੇ ਹੀ ਤੁਹਾਡੇ ਠੀਕ ਹੋਣੇ ਚਾਹੀਦੇ ਨੇ. ਵੀ 90 ਤੋਂ ਥੱਲੇ ਹੋਣਾ ਚਾਹੀਦਾ ਲੋਅਰ ਵਾਲਾ ਤੇ ਉੱਪਰ ਵਾਲਾ 140 ਤੋਂ ਜਿਹੜਾ ਹੈਗਾ ਉਦੋਂ ਉੱਪਰ ਨਹੀਂ ਹੋਣਾ ਚਾਹੀਦਾ, ਉਦੋਂ ਥੱਲੇ ਹੋਣਾ ਚਾਹੀਦਾ. ਸੋ ਹੁਣ ਤੁਸੀਂ ਦੱਸੋ ਵੀ ਜਿਹੜੀ ਇਹ ਕਨਸੈਪਟ ਹੈ ਵੀ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਲੈਫਟ ਆਰਮ ਦੇ ਉੱਤੋਂ ਹੀ ਲੈਣਾ ਚਾਹੀਦਾ ਕਿ ਰਾਈਟ ਆਰਮ ਤੋਂ ਵੀ ਲੈ ਸਕਦੇ ਹਾਂ? ਰਾਈਟ ਆਰਮ ਤੋਂ ਕਦੋਂ ਲੈਣਾ ਹੈ, ਲੈਫਟ ਆਰਮ ਤੋਂ ਕਦੋਂ ਲੈਣਾ ਹੈ? ਤੇ ਦੂਜੀ ਗੱਲ ਜਿਹੜੀ ਬਾਂਹ ਹੈ ਉਹ ਅਸੀਂ ਕਿੱਥੇ ਤੱਕ ਰੱਖਣੀ ਹੈ? ਜਦੋਂ ਅਸੀਂ ਬੈਠੇ ਹਾਂ ਮੰਜੇ ਤੇ ਬੈਠ ਕੇ ਕਰਨੀ ਹੈ ਜਾਂ ਪੈ ਕੇ ਕਰਨੀ ਹੈ, ਤੇ ਬਾਂਹ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਕਿੱਥੇ ਹੋਣੀ ਚਾਹੀਦੀ ਹੈ? Yeah, good question. So next up in general the question answer ਕਰਾਂਗੇ by explain ਕਰਨਾ ਆਪਾਂ ਵੀ ਕਿੱਦਾਂ ਲਈਦਾ. ਸੋ ਆਪਾਂ ਦੱਸਦਾ ਵੀ ਹਾਈਪਰਟੈਂਸ਼ਨ ਹਾਈ ਬਲੱਡ ਪ੍ਰੈਸ਼ਰ ਦਾ ਮਤਲਬ ਤੁਹਾਡਾ ਬਲੱਡ ਪ੍ਰੈਸ਼ਰ 140 or 90 ਤੋਂ ਥੱਲੇ ਨਹੀਂ ਰਹਿ ਰਿਹਾ, ਤੁਹਾਡਾ 140 or more or 90 or more ਆ ਰਿਹਾ ਨਾ. ਤੇ ਇਹਦਾ ਕੀ ਮਤਲਬ? ਜੇ ਮੈਂ ਅੱਜ ਹੁਣ ਬਲੱਡ ਪ੍ਰੈਸ਼ਰ ਮੈਂ ਚੈੱਕ ਕੀਤਾ, ਮੈਂ ਗੁੱਸੇ ਆ, ਜੇ ਮੈਨੂੰ ਸਟ੍ਰੈਸ ਹੋਇਆ ਪਿਆ, ਜੇ ਮੈਂ ਰੋਲਰ ਕੋਸਟਰ ਤੇ ਗਿਆ, ਜੇ ਮੈਂ ਚਾਹ ਬਹੁਤ ਪੀਤੀ ਹੈ, ਹੋ ਸਕਦਾ ਮੇਰਾ ਬਲੱਡ ਪ੍ਰੈਸ਼ਰ ਜ਼ਿਆਦਾ ਹੋਵੇ. ਉਹਦਾ ਮਤਲਬ ਵੀ ਮੇਰਾ ਹਾਈਪਰਟੈਂਸ਼ਨ ਡਾਇਗਨੋਸਿਸ ਹੈ? No. The diagnosis is not just one reading. ਆਪਾਂ ਚਾਹੁੰਦੇ ਹਾਂ ਵੀ we want to know if it's on average ਤੁਹਾਡਾ blood pressure ਕਿੱਦਾਂ ਰਹਿ ਰਿਹਾ. ਸੋ ਜਦੋਂ ਕੋਈ ਆਉਂਦਾ ਸਾਡੇ ਕੋਲ ਕਹਿੰਦੇ ਵੀ ਮੇਰਾ ਜ਼ਿਆਦਾ ਆਇਆ ਸੀ, ਹੁਣ ਤਾਂ ਮੈਂ ਬਹੁਤ ਫਿਕਰ ਕਰਨ ਲੱਗ ਗਿਆ. ਪਹਿਲੀ ਗੱਲ ਤਾਂ ਆਪਾਂ ਉਹਨਾਂ ਨੂੰ ਰੀਅਸ਼ੋਰ ਕਰਨਾ ਵੀ ਪਹਿਲੀ ਗੱਲ ਤੁਸੀਂ ਵਧੀਆ ਕੀਤਾ, ਤੁਸੀਂ ਚੈੱਕ ਕੀਤਾ, ਬਿਕਾਜ਼ ਮੋਸਟ ਲੋਕੀ ਚੈੱਕ ਕਰਦੇ ਨਹੀਂ. ਤੇ ਹੁਣ ਪਰ ਇਟ ਡਜ਼ਨਟ ਮੀਨ ਤੁਹਾਨੂੰ ਬਲੱਡ ਪ੍ਰੈਸ਼ਰ ਹੈਗਾ. ਪਹਿਲੀ ਗੱਲ ਤਾਂ ਮਸ਼ੀਨ ਖਰਾਬ ਹੋ ਸਕਦੀ ਹੈ. ਦੂਜੀ ਗੱਲ ਹੋ ਸਕਦਾ ਐਟ ਦੈਟ ਮੂਮੈਂਟ ਇਨ ਟਾਈਮ ਤੁਹਾਡਾ ਵਧਿਆ ਸੀ. Because one common thing ਜਿਸ ਲੋਕੀ ਸਾਨੂੰ ਕਲੀਨਿਕ ਕਹਿੰਦੇ ਆ, like almost every day ਮੈਨੂੰ ਕੋਈ ਕਹਿੰਦਾ, ਉਹ ਕਹਿੰਦਾ ਜਦੋਂ ਮੈਂ ਦੁਬਾਰਾ ਚੈੱਕ ਕਰਦਾ ਡਿਫਰੈਂਟ ਹੁੰਦਾ, ਇਹ ਤਾਂ ਚੇਂਜ ਹੋਈ ਜਾਂਦਾ. ਤੁਹਾਡੇ ਨਰਸ ਨੇ ਚੈੱਕ ਕੀਤਾ ਕੁਛ ਹੋਰ ਸੀ, ਤੁਸੀਂ ਚੈੱਕ ਕੀਤਾ ਕੋਈ ਹੋਰ ਆ. ਹੈ ਕੀ ਆ ਮੇਰਾ ਬਲੱਡ ਪ੍ਰੈਸ਼ਰ? every second ਤੁਹਾਡਾ ਹਾਰਟ ਰੇਟ ਬਲੱਡ ਪ੍ਰੈਸ਼ਰ ਚੇਂਜ ਹੁੰਦਾ. ਜਦੋਂ ਮੈਂ ਸਾਹ ਲੈਣਾ ਅੰਦਰ ਮੇਰਾ ਹਾਰਟ ਰੇਟ ਉੱਪਰ ਨੂੰ ਜਾਂਦਾ, ਜਦੋਂ ਮੈਂ ਐਕਸਹੇਲ ਕਰਦਾ ਮੇਰਾ ਹਾਰਟ ਰੇਟ ਧੜਕਣ ਲੋ ਹੋ ਜਾਂਦਾ, ਜਦੋਂ ਮੈਂ ਬੋਲਦਾ ਮੇਰਾ ਬਲੱਡ ਪ੍ਰੈਸ਼ਰ ਵੱਧਦਾ. ਤਾਂ ਹੀ ਚੁੱਪ ਰਹਿਣ 'ਚ ਫਾਇਦਾ ਹੀ ਆ. ਜਦੋਂ ਮੈਂ ਸੌਣਾ ਬਲੱਡ ਪ੍ਰੈਸ਼ਰ ਮੇਰਾ ਨੀਚੇ ਜਾਂਦਾ. so many different factors. So remember, don't worry ਜੇ ਤੁਹਾਡਾ every second change ਹੁੰਦਾ, that means you're alive, so it's a good thing. But just check it occasionally. ਮੈਂ ਸਾਰਿਆਂ ਨੂੰ ਕਹਿਣਾ ਵੀ ਕਈ ਵਾਰੀ ਸਵੇਰੇ ਚੈੱਕ ਕਰ ਲਓ, ਕਈ ਵਾਰੀ ਸ਼ਾਮ ਨੂੰ, ਕਈ ਵਾਰੀ ਸੱਜੀ ਬਾਂਹ 'ਚ, ਕਈ ਵਾਰੀ ਖੱਬੀ ਬਾਂਹ 'ਚ, ਕਈ ਵਾਰੀ ਮਤਲਬ like different times. But everybody when you're checking, follow these rules. Number 1, you should be sitting down. You should be sitting down at least 5 to 10 minutes before you check. Same with ਸਾਡੇ clinic ਦੇ ਵਿੱਚ ਜਦੋਂ ਉਹ ਮਤਲਬ ਮੂਰੇ ਨਰਸਿਸ ਸਾਡੀਆਂ ਚੈੱਕ ਕਰਦੀਆਂ, of course ਉਹ naturally ਤੁਹਾਡਾ ਨਾਮ ਬੁਲਾਉਂਦੇ, ਡਾਕਟਰ ਰਵੀ, ਡਾਕਟਰ ਨਰਿੰਦਰ ਆਜੋ,
फिर तुसी खड़ के आने फिर बैठते हैं right away वो चेक करते हैं. That's not the best way. कई बारी ਇਹਦੇ ਨਾਲ ਵਧੀਆ ਹੁੰਦਾ. We want you resting for 5 minutes. Check either left or right arm. सज्जी खब्बी doesn't matter. सवेरे शाम ਨੂੰ ਦੁਪਹਿਰ doesn't matter. ਬਾਂਹ ਥੋੜੀ ਜਿਹੀ elevate ਹੋਣੀ ਚਾਹੀਦੀ ਹੈ above the level of the heart while resting on something. ਜੇ ਤੁਸੀਂ ਇਦਾਂ ਨਹੀਂ ਕਰ ਸਕਦੇ ਮਤਲਬ ਹਵਾ 'ਚ ਨਾ ਰੱਖੋ. ਜੇ ਤੁਸੀਂ ਬੈਠ ਕੇ ਚੈੱਕ ਕਰ ਸਕਦੇ ਤਾਂ ਵੀ ਠੀਕ ਆ, ਬੈਠ ਕੇ ਚੈੱਕ ਕਰ ਸਕਦੇ ਤਾਂ ਵੀ ਠੀਕ ਆ. ਤੇ 5-10 ਮਿੰਟ ਬੈਠ ਕੇ and then when you check don't talk because you like I said ਜਦੋਂ ਆਪਾਂ ਗੱਲ ਕਰਦੇ ਆ ਵੱਧਦੀ ਆ. also ਉਦੋਂ ਬਣਾ ਚੈੱਕ ਕਰੋ ਜਦੋਂ ਤੁਹਾਡਾ ਜ਼ਿਆਦਾ ਸਿਰ ਦੁਖ ਰਿਹਾ ਜਾਂ ਜਿਹੜਾ ਤੁਹਾਨੂੰ ਮਤਲਬ ਲਾਈਕ ਤੁਸੀਂ ਕੋਈ ਚਾਹ ਹੁਣੀ ਪੀਤੀ ਵੀ ਆ, ਸਮੋਕ ਹੁਣੀ ਕੀਤਾ ਹੋਇਆ ਜਾਂ ਤੁਹਾਨੂੰ ਕੋਈ ਸਟ੍ਰੈਸ ਆ because ਉਹ ਚੀਜ਼ਾਂ ਨਾਲ ਵਧੂਗਾ. commonly ਮੇਰੇ ਕੋਲ ਲੋਕੀ ਆਉਂਦੇ ਉਹ ਕਹਿੰਦੇ ਮੇਰਾ ਸਿਰ ਦੁਖਦਾ ਸੀ, ਮੈਂ ਬਲੱਡ ਪ੍ਰੈਸ਼ਰ ਚੈੱਕ ਕੀਤਾ ਤਾਂ ਬਹੁਤ ਜ਼ਿਆਦਾ ਆਇਆ, ਮੇਰਾ ਤਾਂ ਹੁਣ ਦਵਾਈ ਤੁਸੀਂ ਸ਼ੁਰੂ ਕਰ ਦਿਓ, ਮੇਰਾ ਬਲੱਡ ਪ੍ਰੈਸ਼ਰ ਕਰਕੇ ਮੇਰਾ ਸਿਰ ਦੁਖ ਰਿਹਾ. ਬਟ ਮੋਸਟ ਕਾਮਨਲੀ ਬਲੱਡ ਪ੍ਰੈਸ਼ਰ ਸਿਰ ਕਰਕੇ ਮਤਲਬ ਸਿਰ ਬਲੱਡ ਪ੍ਰੈਸ਼ਰ ਕਰਕੇ ਨਹੀਂ ਦੁਖਦਾ, ਉਲਟ ਹੁੰਦਾ. ਸਿਰ ਦੁਖਣ ਕਰਕੇ ਬਲੱਡ ਪ੍ਰੈਸ਼ਰ ਵੱਧਦਾ. ਪਰ ਮੈਂ ਇੱਦਾਂ ਨਹੀਂ ਕਹਿ ਰਿਹਾ ਹਮੇਸ਼ਾ, ਆਮ ਜਸਟ ਸੇਇੰਗ ਜਨਰਲੀ. ਪਰ ਜੇ ਤੁਹਾਡਾ ਵੈਸੇ ਰੋਜ਼ ਹੀ ਦੁਖਦਾ ਰਹਿੰਦਾ then it could be from blood pressure. So when you check it now, ਹੁਣ ਜੇ ਆਪਾਂ ਚੈੱਕ ਕੀਤਾ ਤੇ ਜ਼ਿਆਦਾ ਆਇਆ, ਹੁਣ ਕੀ ਕਰੀਏ? ਡਾਕਟਰ ਕੋਲ ਜਾਈਏ? ਨਾ ਨੈਸੈਸਰੀਲੀ. ਜਿੱਦਾਂ ਤੁਸੀਂ ਸ਼ੁਰੂ 'ਚ ਕਹਿ ਰਹੇ ਸੀ, ਹੁਣ 2 ਵਾਰੀ ਹੋਰ ਚੈੱਕ ਕਰੋ ਨਾਲ ਦੀ ਨਾਲ ਹੀ. ਬਟਨ ਫਿਰ ਦੱਬ ਦਿਓ, ਦੂਜੀ ਵਾਰੀ ਘੁੰਮ ਗਿਆ, ਹੁਣ ਬਟਨ ਫਿਰ ਦੱਬ ਦਿਓ, ਤੀਜੀ ਵਾਰੀ ਘੁੰਮ ਗਿਆ. ਉਹਨੂੰ ਲਿਖ ਲਓ ਕਿਤੇ ਜਿਹੜਾ ਤੀਜਾ. ਪਹਿਲੇ 2 ਨੂੰ ਭੁੱਲ ਜਾਓ. ਜੇ ਪਹਿਲੇ 2 ਨੂੰ ਲਿਖਣਾ ਤਾਂ ਵੀ ਠੀਕ ਆ, ਤੁਹਾਡੇ ਡਾਕਟਰ ਨੇ ਮਾਈਂਡ ਤਾਂ ਕਰਨਾ ਨਹੀਂ. ਬਟ ਜਿਹੜਾ ਤੀਜਾ ਨੰਬਰ ਆਪਾਂ ਉਹਦੇ ਬਾਰੇ ਕੇਅਰ ਕਰਦੇ. ਕਿੰਨਾ ਚਾਹੀਦਾ? ਜੇ ਇਫ ਯੂ ਆਰ ਐਨ ਅਡਲਟ ਓਵਰ 18 ਤੇ ਤੁਹਾਨੂੰ ਸ਼ੂਗਰ ਨਹੀਂ ਹੈਗੀ, ਆਪਾਂ ਸਾਰਿਆਂ ਦਾ ਬਲੱਡ ਪ੍ਰੈਸ਼ਰ ਅਗੇਨ ਚਾਹੀਦਾ ਲੈਸ ਦੈਨ 140 140, ਥੱਲੇ ਵਾਲੇ 90 ਤੋਂ ਘੱਟ. ਤੇ ਜੇ ਤੈਨੂੰ ਸ਼ੂਗਰ ਹੈਗੀ ਆ ਤੇ ਯੂ ਆਰ ਐਨ ਅਡਲਟ, ਉਹਨਾਂ ਦਾ ਥੋੜਾ ਜਿਹਾ ਉਸ ਤੋਂ ਘੱਟ ਚਾਹੀਦਾ. ਹੁਣ ਉਹ ਜਿਹੜੇ ਬਜ਼ੁਰਗ ਕਿਸੇ ਨੇ ਮੈਨੂੰ ਪੁੱਛਿਆ ਸੀ I think last week ਵੀ ਉਹਨਾਂ ਨੇ ਸੁਣਿਆ ਸੀ ਵੀ ਜਿਹੜੇ older ਲੋਕੀ ਆ like above 65, ਉਹਨਾਂ ਨੇ ਸੁਣਿਆ ਸੀ ਵੀ 160 ਜਾਂ 170 ਦੇ ਨੇੜੇ BP ਠੀਕ ਆ because older ਲੋਕੀ. But no, in fact there's some evidence ਵੀ ਜਿਹੜੇ older ਲੋਕੀ ਆ ਉਹਨਾਂ ਦਾ also ਆਪਾਂ ਟਾਈਟ ਵੀ ਚਾਹੀਦਾ blood pressure. ਡਾਕਟਰ ਸਾਹਿਬ ਨੇ 2 ਲਾਈਨਾਂ not evidence right now. Yeah, ਆਪਾਂ 2 ਲਾਈਨਾਂ ਨੇ, ਪਰ ਲਾਈਨਾਂ ਲੈ ਲਈਏ ਪਲੀਜ਼ ਨਾਲ ਨਾਲ. ਹੈਲੋ ਲਾਈਨ 1. ਹੈਲੋ ਹਾਂਜੀ ਸਤਿ ਸ਼੍ਰੀ ਅਕਾਲ. ਹਾਂਜੀ ਸਤਿ ਸ਼੍ਰੀ ਅਕਾਲ ਜੀ. ਹਾਂਜੀ ਭੈਣ ਜੀ ਪੁੱਛੋ ਸਵਾਲ. ਡਾਕਟਰ ਗੋਇਲ ਨਾਲ ਨੇ. ਮੇਰੇ 2 ਕੁਐਸਚਨ ਨੇ ਡਾਕਟਰ ਗੋਇਲ ਨੂੰ, ਹੋਪ ਯੂ ਡੋਨਟ ਮਾਈਂਡ. ਨਹੀਂ ਫਰਸਟ ਕੁਐਸਚਨ ਕਿ does it matter ਕਿ family history ਹੋਣਾ ਕਿੰਨਾ ਕੁ important role ਹੈ getting blood pressure? Like if my grandfather has it, my father doesn't, is there any chance ਕਿ ਮੈਨੂੰ ਵੀ blood pressure ਦੀ problem ਹੋ ਸਕਦੀ ਹੈ because of this family history? No, not necessarily. I'll answer your question right away. The simple answer is no. The second answer is maybe. It could be like ਜੇ ਤੁਹਾਡੇ family ਖੂਨ 'ਚ ਹੀ ਹੈਗਾ like ਸਾਰਿਆਂ ਨੂੰ blood pressure, ਮੇਰੇ ਨਾਲੋਂ maybe ਤੁਹਾਨੂੰ ਥੋੜਾ ਜਿਹਾ ਜ਼ਿਆਦਾ chance ਆ. However, ਜੇ ਤੁਸੀਂ ਆਪਣਾ healthy ਖਾਓਗੇ, less salt, less sugar, ਪਾਣੀ ਪੀਓਗੇ, exercise ਕਰੋਗੇ, less fatty ਚੀਜ਼ਾਂ ਖਾਓਗੇ, you every day ਤੁਸੀਂ ਪਾਠ ਕਰੋਗੇ, ਤੁਹਾਨੂੰ stress ਮਤਲਬ ਘੱਟ ਰਹੂਗਾ, you sleep properly, all these things, then still ਤੁਹਾਨੂੰ chances fairly ਘੱਟ ਹੈਗੇ ਆ. But remember, always check your blood pressure because ਜਿੰਨੇ ਚਿਰ ਆਪਾਂ ਚੈੱਕ ਨਹੀਂ ਕਰਦੇ ਆਪਾਂ ਨੂੰ ਪਤਾ ਨਹੀਂ ਲੱਗਦਾ because ਜਿਹੜਾ blood pressure usually ਉਹਦੇ symptoms ਨਹੀਂ ਹੁੰਦੇ. ਠੀਕ ਹੈ ਭੈਣ ਜੀ. ਹਾਂਜੀ ਤੇ ਮੇਰਾ ਸੈਕੰਡ ਕੁਐਸਚਨ, ਸੌਰੀ ਇਟਸ ਗੋਨਾ ਬੀ ਕੁਇਕ. ਜੇ ਇੱਕ ਵਾਰ ਕਿਸੇ ਨੂੰ ਬਲੱਡ ਪ੍ਰੈਸ਼ਰ ਦੀ ਮੈਡੀਸਿਨ ਸ਼ੁਰੂ ਕਰ ਦਿੱਤੀ ਜਾਵੇ, ਸੋ ਇਟਸ ਗੋਨਾ ਬੀ ਲਾਈਫ ਲੌਂਗ ਕਿ ਵੀ ਹਾਂ ਤੁਹਾਨੂੰ ਸਾਰੀ ਉਮਰ ਹੀ? ਆਈ ਹੈਵ ਹਰਡ ਲਾਈਕ ਕਹਿੰਦੇ ਨੇ ਕਿ ਹਾਂ ਵੀ ਸ਼ੂਗਰ ਬਲੱਡ ਪ੍ਰੈਸ਼ਰ ਦੀ ਦਵਾਈਆਂ ਕਦੇ ਹਟਦੀਆਂ ਨਹੀਂ ਹੈ. ਇਜ਼ ਦੈਟ ਟਰੂ? Yeah, good question. ਇਹ ਵੀ ਬਹੁਤ ਵਧੀਆ question ਹੈ. Every day I think ਲੋਕੀ ਮੈਨੂੰ ਇਹ ਪੁੱਛਦੇ ਆ. This is not true at all. Like ਜੇ ਇੱਕ ਵਾਰੀ ਆਪਾਂ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ, eczema ਦੀ, pretty much anything ਆਪਾਂ ਸ਼ੁਰੂ ਕਰਦੇ ਆ, body ਨਹੀਂ like ਉਹ ਚੀਜ਼ ਨੂੰ ਲੱਗਦੀ. The only things your body gets addicted to is some pain medications like opiates, ਜਿੱਦਾਂ ਫੀਮ ਲੋਕੀ ਖਾਂਦੇ ਆ ਕਈ ਲੋਕੀ, ਔਰ ਇੱਥੇ ਤਾਂ ਡਾਕਟਰ ਵੀ ਦਿੰਦੇ ਆ ਤੁਹਾਨੂੰ Tylenol 3, Tylenol 2, Percocet, ਉਹ addictive ਆ. ਜਿਹੜੇ ਆਪਣੇ constipation ਦੀ ਦਵਾਈਆਂ ਹੈਗੀਆਂ like Camchudin, laxatives ਮੈਂ ਕਹਿਣਾ, laxatives, Camchudin, lactulose, Dulcolax, ਉਹ ਵੀ addiction like body ਨੂੰ ਹੋ ਸਕਦੀ ਹੈ. ਪਰ ਜਿਹੜੇ ਬਾਕੀ ਦਵਾਈਆਂ sugar, blood pressure, cholesterol, ਉਹ ਨਹੀਂ. ਹੁਣ ਕਿਉਂ ਕਈ ਲੋਕਾਂ ਨੂੰ ਲੱਗਦੀ ਹੈ because like sometimes blood pressure reason is not something you cannot control like age, genetics, ਉਹ ਚੀਜ਼ਾਂ ਆਪਾਂ ਕੰਟਰੋਲ ਨਹੀਂ ਕਰ ਸਕਦੇ. ਜੇ ਉਹਦੇ ਕਰਕੇ ਤੁਹਾਨੂੰ ਬਲੱਡ ਪ੍ਰੈਸ਼ਰ ਹੋਇਆ,
ਤੇ ਫਿਰ ਦਵਾਈ ਨਾਲ ਕੰਟਰੋਲ ਹੋ ਰਿਹਾ। ਪਤਾ ਹੀ ਹੈ ਜਦੋਂ ਆਪਾਂ ਦਵਾਈ ਬੰਦ ਕਰਾਂਗੇ BP ਫਿਰ ਵਧੂਗਾ, ਤਾਂ ਕਈ ਵਾਰੀ ਨਹੀਂ ਛੱਡ ਹੋ ਸਕਦੀ। ਪਰ ਜਿਨ੍ਹਾਂ ਦਾ ਮੇਬੀ weight overweight ਜਾਂ ਡਾਇਟ ਕਰਕੇ ਆ, ਐਕਸਰਸਾਈਜ਼ ਕਰਕੇ ਆ, ਬਲੱਡ ਪ੍ਰੈਸ਼ਰ ਸਮੋਕਿੰਗ ਕਰਕੇ ਆ, ਤੇ ਉਹ ਚੀਜ਼ਾਂ ਉਹ ਕੰਟਰੋਲ ਕਰਦੇ ਆ, ਠੀਕ ਕਰਦੇ ਆ, ਦੈਨ ਕਈ ਵਾਰੀ ਆਪਾਂ ਦਵਾਈ ਪਹਿਲਾਂ ਸ਼ੁਰੂ ਕਰਦੇ ਆ, BP ਠੀਕ ਹੁੰਦਾ, ਨਾਲ ਉਹ ਐਕਸਰਸਾਈਜ਼ ਕਰੀ ਜਾਂਦੇ ਆ, ਤੇ ਦੈਨ ਜਦੋਂ BP ਠੀਕ ਹੁੰਦਾ ਆਪਾਂ ਦਵਾਈ ਬੰਦ ਕਰਕੇ ਦੇਖਦੇ ਆ। ਪਰ ਜਦੋਂ ਵੀ ਬੰਦ ਕਰਨੀ ਆ, ਇੱਕ ਤਾਂ ਤੁਸੀਂ ਬਲੱਡ ਪ੍ਰੈਸ਼ਰ ਘਰੇ ਵੀ ਮੋਨੀਟਰ ਕਰੋ, plus up do it under the guidance of your doctor, because ਕਈਆਂ ਨੂੰ ਭੁਲੇਖਾ ਸੋਚਦੇ ਵੀ ਇਹ ਦਵਾਈ ਬਲੱਡ ਪ੍ਰੈਸ਼ਰ ਦੀ ਤਾਂ ਸ਼ੁਰੂ ਕੀਤੀ ਹੈ, but sometimes ਜਿਹੜੇ ਡਾਕਟਰ ਜਿਹੜੇ ਸਪੈਸ਼ਲਿਸਟ ਆ ਬਲੱਡ ਪ੍ਰੈਸ਼ਰ ਦਵਾਈ ਕੋਈ ਹੋਰ ਰੀਜ਼ਨ ਵਾਸਤੇ ਵੀ ਦੇ ਸਕਦੇ। ਜਿਨ੍ਹਾਂ ਨੂੰ ਸ਼ੂਗਰ ਆ ਅਸੀਂ ਬਲੱਡ ਪ੍ਰੈਸ਼ਰ ਦੀ ਦਵਾਈ ਦਿੰਦੇ ਹਾਂ ਉਹਨਾਂ ਦੇ ਕਿਡਨੀਜ਼ ਨੂੰ ਪ੍ਰੋਟੈਕਟ ਕਰਨ ਦੇ, ਡਜ਼ਨਟ ਮੈਟਰ ਉਹਨਾਂ ਦਾ ਬਲੱਡ ਪ੍ਰੈਸ਼ਰ ਕੀ ਹੈ। ਜਿਨ੍ਹਾਂ ਨੂੰ ਹਾਰਟ ਅਟੈਕ ਹੋਇਆ ਪਿਆ ਉਹਨਾਂ ਨੂੰ ਆਟੋਮੈਟਿਕਲੀ 2-3 ਐਕਸਟਰਾ ਬਲੱਡ ਪ੍ਰੈਸ਼ਰ ਦਵਾਈਆਂ ਦਿੱਤੀ ਜਾਂਦੀਆਂ ਜਿਹੜੀ ਹਾਰਟ ਨੂੰ ਪ੍ਰੋਟੈਕਟ ਕਰਦੀ ਹੈ, ਡਜ਼ਨਟ ਮੈਟਰ ਉਹਨਾਂ ਦਾ ਬਲੱਡ ਪ੍ਰੈਸ਼ਰ ਕੀ ਹੈ। ਬਟ ਸਿੰਪਲੀ ਨੰਬਰ 1 ਬਲੱਡ ਪ੍ਰੈਸ਼ਰ ਦਵਾਈ ਜੇ ਆਪਾਂ ਸ਼ੁਰੂ ਕਰਦੇ ਆ ਇਟਸ ਡਜ਼ਨਟ ਮੀਨ ਪੂਰੀ ਜ਼ਿੰਦਗੀ ਖਾਣੀ ਹੈ, ਇਟ ਡਿਪੈਂਡਸ ਔਨ ਯੂ, ਤੁਸੀਂ ਕੀ ਕਰ ਸਕਦੇ ਇਹਨੂੰ ਠੀਕ ਕਰਨ ਲਈ ਦਵਾਈ ਤੋਂ ਇਲਾਵਾ। ਹਾਂਜੀ, ਸੋ ਡਾਕਟਰ ਸਾਹਿਬ ਦੂਸਰੀ ਲਾਈਨ ਲੈ ਲਈਏ। ਹੈਲੋ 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 Hi. hello, yes ma'am. Hello. Hello? Yeah, you can ask the question. Oh, hi. Yeah. So I had a question about how does stress affect your blood pressure? Yeah, sure. I'd love to answer that. So yeah, that is one of the like potentially modifiable risk factors. We talked about the reasons people get blood pressure, and there's like I usually tell patients like there's two types. Like there's modifiable, which means something you can do something about, hopefully, and non-modifiable, something that you cannot change. You cannot change your your genetics technically. You cannot change your age or your family history. Those are things you can't change. But stress is one of the risk factors that you potentially could change. Stress can raise your blood pressure, both acutely and chronically. Today, if I'm stressed or I'm worried about something or even I'm angry, anxious, whatever it may be, temporarily, like at this moment in time, my blood pressure will go up a little bit. Then if I'm able to relax and meditate and be very calm, my blood pressure will go down. People who live in a state of chronic stress, they're always thinking and always worried, they can increase certain hormones in their body like cortisol and other things that can raise their sugar and blood pressure and raise their weight. So bottom line is, yeah, stress can raise your blood pressure, and the best way to get rid of stress is to try to live like a healthy, clean life, avoid drugs use, meditate is the best thing because stress is a problem of the mind. And but if if you're not checking your blood pressure, make sure you're checking it every now and then. Okay, so doctor next line. Hello. हाँ जी, डॉक्टर साहब से सवाल था एक। हाँ जी, पूछिए। मेरा पहले ब्लड प्रेशर बहुत ही ज्यादा लो आता था, तो उसकी मुझे चिंता रहती थी सारा टाइम। अब आजकल मेरा ब्लड प्रेशर हाई जाता है, तो कौन सा ज्यादा डेंजरस है, लो ब्लड प्रेशर या हाई ब्लड प्रेशर? हाँ जी। Yeah, this is a great question. Probably my favorite question because, like, people tell me this all the time too. All these things, actually, all the questions are really good. So, jiri the question hai, puch raha bhi low blood pressure manu hoya agge hun high hai, pehla normal si ki dangerous hai, low or high. High blood pressure is definitely more dangerous. Simply, no, there's nothing more to explain. But main thoda more explain ta karunga because I think lokan nu pata hona chahiye bhi jehda low blood pressure, it's not really a diagnosis. Hypotension is not a medical disease, except of course jinna nu ikta maybe sepsis hoya hoya, which is a infection in the blood. We're not going to go into detail, but kevri jehde infections are koi bhi infection, it doesn't matter, urine infection or diarrhea or koi bhi infection, very rarely je apan na treat kariye itthe tak ghat dekhi because itthe healthcare free hai, but jadon main America si utte I felt like I saw more commonly. But sometimes je blood de vich bacteria jo vi chal jave, it's called sepsis, bacteremia, and kevri jo severe ho jave, your body induces a response jide naal toda blood pressure drop ho sakta hai. You may see it in movies. Oh, doctor, his blood pressure is dropping. Oh, dangerous. That's a rare situation. You're already so sick and it's an acute issue. Like tunu already tusi bahut bimar hai, tunu high fevers hai, फिर maybe blood pressure toda low ho sakta, oh different gall hai. Number 2, tunu pata hi hai je tunu koi major accident hoya toda blood kite leak ho reha,
है ना, you have a big cut, then the blood pressure can go low. ਆਪਾਂ ਸਾਰਿਆਂ ਨੇ मूवी देखी भी है जिथे gunshot wound किस ਨੂੰ ਲੱਗਿਆ, मूवी ਚੋਂ ਕਹਿ ਰਿਹਾ ਵੀ doctor his blood pressure is dropping, they say give me 2 cc's of blood. That's a different situation. ਜਿਹੜੇ ਬਾਕੀ ਲੋਕੀ ਆ ਜਿਹੜੇ ਤੁਰਦੇ ਫਿਰਦੇ ਆਪਾਂ ਹੈਗੇ ਆ, your blood pressure can't really be low in terms of that it's dangerous. ਹਾਂ ਇਦਾਂ ਹੋ ਸਕਦਾ ਵੀ ਜੇ ਤੁਹਾਡਾ naturally blood pressure low ਆ, ਇਹ ਤਾਂ ਵਧੀਆ ਗੱਲ ਆ, because as you get older generally ਤੁਹਾਡਾ blood pressure ਵਧੂਗਾ. ਹੁਣ ਜੇ ਤੁਹਾਡਾ blood pressure low ਰਹਿੰਦਾ ਜਦੋਂ ਆਪਾਂ ਚੈੱਕ ਕਰਦੇ ਆ and you feel fine, then congratulations, because that's amazing. ਹੁਣ ਪਰ ਜੇ ਤੁਹਾਡਾ blood pressure low ਆ and you feel dizzy, lightheaded, like ਨੇਰਾ ਆਉਂਦਾ ਜਦੋਂ ਮੈਂ ਖੜਾ ਹੁੰਦਾ ਜਾਂ ਜਦੋਂ ਮੈਂ ਤੁਰਦਾ, then that means you have symptomatic low blood pressure. ਹੁਣ ਉਹਦਾ ਮਤਲਬ ਹੈ ਜੇ ਤੁਸੀਂ ਦਵਾਈ ਨਹੀਂ ਲੈ ਰਹੇ, of course ਜੇ ਤਾਂ ਤੁਸੀਂ ਦਵਾਈ ਲੈ ਰਹੇ ਤੇ ਤੁਹਾਡਾ blood pressure low ਹਮੇਸ਼ਾ ਆ ਰਿਹਾ ਪਲੱਸ ਤੁਹਾਨੂੰ symptom ਆ ਰਹੇ, ਉਹ ਤੇ ਫਿਰ ਤੁਹਾਨੂੰ ਡਾਕਟਰ ਕੋਲ ਜਾਣਾ ਚਾਹੀਦਾ, ਮੇਬੀ ਤੁਹਾਡੀ ਦਵਾਈ ਘਟਾਉਣੀ ਚਾਹੀਦੀ ਹੈ, ਬੰਦ ਕਰਨੀ ਚਾਹੀਦੀ ਹੈ. ਪਰ ਜੇ ਤੁਸੀਂ ਨਹੀਂ ਲੈ ਰਹੇ, then you want to try to, and you're having symptoms, then you want to try to raise your blood pressure. Ask your doctor first just to make sure, but generally by drinking more water and eating more salt. And then so that's the low blood pressure, not dangerous at all, it's a great thing. But if the symptoms are, then see your doctor to make sure it's from not from something else like low iron or there's no other problem happening. But low blood pressure otherwise is not a diagnosis other than when you're having blood loss or a severe infection. And then number 2 is, yes, hypertension. High blood pressure is a diagnosis, so you want to identify it. Up identify kidan karida nu by checking your blood pressure, by knowing kinna hona chahiye, kidan check karida, kidon check karida, how often you should check it. I would say as much as you want. Don't go crazy. Jehde loki bahut stress lende every day dekhna lag jane, ਉਹ ਵੀ ਨਹੀਂ ਵਧੀਆ, because then it might stress you out. Just sometimes ਕਦੇ ਕਦੇ ਜਦੋਂ ਤੁਸੀਂ Walmart ਚ shoppers ਤੇ ਜਾਂਦੇ ਆ, ਉਹਨਾਂ ਕੋਲ ਮਸ਼ੀਨ ਹੁੰਦੀ ਹੈ, ਜਦੋਂ ਡਾਕਟਰ ਤੇ ਜਾਂਦੇ ਤੁਸੀਂ ਉਹਨਾਂ ਨੂੰ ਕਹਿ ਸਕਦੇ ਵੀ ਮੇਰਾ 1 second blood pressure ਵੀ ਚੈੱਕ ਕਰ ਲਓ, ਮੁੜੇ ਕਹਿ ਦਿਆ ਕਰੋ, ਪਰ ਹਮੇਸ਼ਾ ਨਹੀਂ, just ਕਦੇ ਕਦੇ, maybe few times a year, that's enough. ਤੇ ਜੇ ਤੁਹਾਡਾ already kind of high side ਤੇ ਰਹਿੰਦਾ, then maybe it's a good idea to buy a machine. You can check it at home. If there's no more lines, ਮੈਂ ਤੁਹਾਡੀ ਮਸ਼ੀਨ ਬਾਰੇ ਇੱਕ ਮਿੰਟ ਦੱਸਣਾ, ਕਈ ਲੋਕੀ ਕਹਿੰਦੇ ਵੀ ਜਿਹੜੀ ਆਟੋਮੈਟਿਕ ਮਸ਼ੀਨ ਆ ਤੇ ਜਿਹੜੇ ਡਾਕਟਰ ਆਫਿਸ ਚ ਹੁੰਦੀ ਹੈ, ਕੋਈ ਖਾਸ ਫਰਕ ਤਾਂ ਨਹੀਂ ਇਹਨਾਂ ਚ, ਹੈ ਨਹੀਂ ਫਰਕ. ਮਸ਼ੀਨ ਇਜ਼ ਪਰਫੈਕਟ, ਜਿਹੜੀ ਆਟੋਮੈਟਿਕ ਮਸ਼ੀਨ ਆ, ਕੋਈ ਵੀ ਬ੍ਰਾਂਡ ਨੇਮ ਦੀ ਲੈ ਲਓ, ਬਟ ਸਿਰਫ ਏਦਾਂ ਗੱਲ ਆ ਲੱਗਦਾ ਵੀ ਮਸ਼ੀਨ ਨਹੀਂ ਠੀਕ ਚੱਲਦੀ, ਇਟਸ ਸਿੰਪਲ, ਤੁਸੀਂ ਕਿਸੇ ਹੋਰ ਦਾ ਬਲੱਡ ਪ੍ਰੈਸ਼ਰ ਚੈੱਕ ਕਰ ਲਓ ਘਰੇ, ਜੇ ਉਹਨਾਂ ਦਾ ਠੀਕ ਆ ਰਿਹਾ then the problem probably is not the machine, it's you. ਹੁਣ ਜੇ ਸਾਰਿਆਂ ਦਾ ਜ਼ਿਆਦਾ ਆ ਰਿਹਾ, ਜੇ ਸਾਰਿਆਂ ਦਾ ਘੱਟ ਆ ਰਿਹਾ, then you want to maybe take your machine with you to the doctor's office. ਆਪਾਂ ਦੋਨੇ ਆਪਣੀ ਮਸ਼ੀਨਾਂ ਤੁਹਾਡੀ ਮਸ਼ੀਨਾਂ ਚੈੱਕ ਕਰ ਸਕਦੇ ਆ, ਪਤਾ ਲੱਗ ਜਾਵੇ, ਸੇਮ ਲਾਈਕ ਸ਼ੂਗਰ ਮਸ਼ੀਨ. ਡਾਕਟਰ ਸਾਹਿਬ ਇੱਕ ਹੋਰ ਲਾਈਨ ਲੈ ਲਈ. ਹਾਂਜੀ ਹਾਂਜੀ, ਸੋ ਨੈਕਸਟ ਲਾਈਨ. ਹੈਲੋ, ਸਤਿ ਸ਼੍ਰੀ ਅਕਾਲ ਜੀ. ਸਤਿ ਸ਼੍ਰੀ ਅਕਾਲ ਸਰ, ਹੁਕਮ ਜੀ. ਆਪਣੇ हेलो, आवाज आ रही है डॉक्टर? हाँ जी बिल्कुल सर, बड़ी प्यारी आवाज है. जी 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 मेरा सवाल है डॉक्टर साहब अगे, मेरे जानने वाले ने वो ड्राइविंग पेशे दे नाल उन्हां दा तल्लक है ते उन्हां दा मैं पेन देखिया वै, वो कहंदे कि 10 साल तो है स्पाइन दी प्रॉब्लम, लेफ्ट साइड ते उन्हां नूं एक पेन है, और एक पेन दोए जो लैगां लेफ्ट और राइट वाली लैग है उत्थे भी एक पेन आंदा है. हुण मैं डॉक्टर साहब कोल एक पुछना चाहना, एक स्पाइन दी प्रॉब्लम होंदी है, एक डिस्क दी प्रॉब्लम, क्या ये दोए जो पेन ये वखरे वखरे कैटेगरी वाले पेन, और इन्हां दा की है कि हल होना चाहिए? सर्जरी दे विच कि बंदे नूं जाना चाहिए या विदाउट सर्जरी तो कि इहदा कोई हल हो सकदा या नहीं? इहदे बारे दस. हां जी सुनो. ओके, या वेरी गुड क्वेश्चन, because रिमेंबर ਜਦੋਂ ਆਪਾਂ ਕੋਈ ਚੀਜ਼ ਬਾਰੇ ਗੱਲ ਕਰਦੇ ਆ, ਬਲੱਡ ਪ੍ਰੈਸ਼ਰ or anything, question ਤੁਸੀਂ ਕੋਈ ਵੀ ਚੀਜ਼ ਬਾਰੇ same like ਜਿੱਦਾਂ ਆਪਾਂ walking clinic ਜਾਂਦੇ ਆ, ਲੋਕੀ different ਚੀਜ਼ਾਂ ਪੁੱਛਦੇ ਆ, and back pain is like a common problem. I think every day maybe at least 5% ਲੋਕੀ, maybe 10% ਲੋਕੀ ਜਿਹੜੇ ਆਉਂਦੇ ਉਹ pain ਨਾਲ ਆਉਂਦੇ ਆ, ਉਹਨਾਂ ਚੋਂ pain ਵਾਲਿਆਂ ਚੋਂ maybe 50% at least back ਵਾਲੇ ਹੁੰਦੇ ਆ, which equals to about 5% of patients a day every day. So it must a common problem. The back pain, it's pretty much divided into like a few different general causes up a low back pain. But to make it simple and quick, because I know horvi apa gal karni hai, it puts a spinal problem or disc problem. Jehda apna spine, it's made up of bones. Bones de vichale apna koi disc hundi hai. Disc ka matlab you can say kind of like sponge. Jeta bone ek duje nu touch karungi, pain hongi, ਵੱਜ ਜਾਉਂਗੀ, ਕੜਕ ਦੀ ਵਾਜਾਂ, and it wouldn't be good. So body ਨੇ ਪਹਿਲਾਂ ਹੀ ਉਹਨੂੰ
ਸੋਲੂਸ਼ਨ ਬਣਾਇਆ ਹੋਇਆ ਵੀ ਇੱਥੇ ਥੋੜਾ ਜਿਹਾ ਆਪਾਂ ਸਪੰਜ ਲਾ ਦਈਏ ਵੀ ਪੇਨ ਨਹੀਂ ਹੋਊਗੀ, ਉਹਨੂੰ ਡਿਸਕ ਕਹਿੰਦੇ ਆ। ਪਲੱਸ ਉੱਥੋਂ ਨਰਵਸ ਆਪਣੇ ਜਾਂਦੇ ਆ, ਤਾਂ ਹੀ ਸਮਟਾਈਮਸ ਜਦੋਂ ਲੋਕਾਂ ਦੀ ਲੋਅਰ ਬੈਕ ਦੁਖਦੀ ਹੈ ਉਹ ਕਈ ਵਾਰੀ ਨਰਵ ਵੀ ਪ੍ਰੈਸ ਕਰਦੀ। ਸਾਰਿਆਂ ਨੂੰ ਪਤਾ ਸciatica, everybody knows the word sciatica, ਉਹਦਾ ਮਤਲਬ ਨਰਵ ਤੁਹਾਡੀ ਪ੍ਰੈਸ ਹੋ ਰਹੀ ਹੈ ਕਿਤੋਂ, anywhere, it could be pressed from the spine, the disc, the muscle ਜਿਹੜੀ ਲੱਤ ਨੂੰ ਜਾ ਰਹੀ ਹੈ। ਸੋ ਜਦੋਂ ਤੁਸੀਂ ਪੁੱਛਿਆ ਵੀ ਬੈਕ ਦੀ, ਤੁਸੀਂ ਕਹਿ ਰਹੇ ਵੀ ਉਹਨਾਂ ਨੂੰ ਲੈਫਟ ਸਾਈਡਡ ਬੈਕ ਪੇਨ ਹੈ, ਬਿਕਾਜ਼ ਉਹਨਾਂ ਨੂੰ ਲੈਫਟ ਸਾਈਡਡ ਆ, that means that maybe it's more in the muscle, because spine and disc center ਚ ਹੁੰਦੀ ਹੈ। ਪਰ ਜੇ ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਦੁਖਦੇ ਨੂੰ and they haven't done an x-ray and MRI, ਪਹਿਲੀ ਗੱਲ ਤਾਂ ਉਹ ਕਰਾਉਣੀ ਚਾਹੀਦੀ ਹੈ, because MRI ਚ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਪ੍ਰੋਬਲਮ ਕੀ ਹੈ, bone ਦੀ ਪ੍ਰੋਬਲਮ ਹੈ which is like arthritis, spinal canal narrowing ਕੀ ਹੈ, or is it like disc ਇਹਨਾਂ ਦੀ herniate ਹੋਈ ਵੀ ਹੈ, ਤੇ ਜੇ disc herniate ਹੋਈ ਵੀ ਹੈ ਕਿੱਥੇ ਹੋਈ ਵੀ ਹੈ, ਕਿੰਨੀ ਹੋਈ ਵੀ ਹੈ, nerve ਨੂੰ press ਕਰੀਏ, yes or no। So the first would be like of course examination by a doctor, examination ਤੋਂ ਵੀ ਕਾਫੀ ਪਤਾ ਲੱਗ ਜਾਂਦਾ, but then if it's been very long, ਤੇ ਇਹਨਾਂ ਨੇ ਦਵਾਈ ਵੀ try ਕੀਤੀ, stretching ਵੀ try ਕੀਤੀ, maybe physio ਵੀ try ਕੀਤੀ, ਨਹੀਂ ਫਰਕ ਪੈ ਰਿਹਾ, then you should do MRI, because MRI ਚ ਪਤਾ ਲੱਗ ਜਾਊਗਾ exactly ਕੀ ਹੈ, and then you would see treatment ਕੀ ਹੈ। Most back problems, muscle, disc, most problems usually stretching, strengthening, core strengthening and physiotherapy ਨਾਲ ਠੀਕ ਹੋ ਜਾਂਦੇ ਆ and time। ਪਰ ਜੇ ਨਹੀਂ ਠੀਕ ਹੋ ਰਿਹਾ and there's a big disc problem, ਕਈ ਲੋਕਾਂ ਨੂੰ surgery ਦੀ ਲੋੜ ਪੈਂਦੀ ਹੈ। The next step like I said would be MRI and discussion with the doctor। ਹਾਂਜੀ ਡਾਕਟਰ ਸਾਹਿਬ ਆਪਣੇ ਕੋਲ 2 ਲਾਈਨਾਂ ਹੋਰ ਵੀ ਨੇ ਤੇ ਪਲੀਜ਼ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਵੀ ਐਕਸਪਲੇਨ ਕਰ ਦਿਓ। ਨੈਕਸਟ ਲਾਈਨ। ਹੈਲੋ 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 ਜੀ। क्वेश्चन ये थी कि मैं अगर स्टेयर चढ़ा लेकिन 5-6 फ्लोर तक मैं अगर जावा तो मैनू अगर 2-3 दिन लगातार मैं ये प्रैक्टिस करा या दिन एक या 2-3 दफा करा तो मैनू वो दिल ते घबराहट होनी शुरू हो जाती है। उस तो बाद मैं डॉक्टर को गया 3-4 दफा मैं स्ट्रेस टेस्ट कराया, मैनू कोई प्रॉब्लम, डॉक्टर ने कहा एवरीथिंग इज नॉर्मल, कोई प्रॉब्लम नहीं है। ਤੁਹਾਨੂੰ 2 चीज़ां मैनू ट्रिगर कर दियां, एक अगर मैं पुशअप्स करा और दूसरा अगर मैं स्टेयर्स लगातार वंस इन अ वाइल अगर मैं चढ़ जावां 6 फ्लोर 7 फ्लोर कोई प्रॉब्लम नहीं होता, लेकिन कदों अगर दिन में 2 दफा 3 दफा करा या 2-3 दिन लगातार कर लवां तो मैनू वो घबराहट हो जाती है। इसदा की रीजन है? साह चढ़दा, साह भी चढ़ जाता और थोड़ी मतलब दिल ते डिस्कम्फर्ट होता, मतलब और 2-3 दिन उसका इफेक्ट रहता। अच्छा ओके या वेरी गुड क्वेश्चन। मतलब लाइक बेसिकली ये कह रहे ने भी जो मैं एक्सर्ट करदा स्पेसिफिकली पुशअप्स एंड स्टेयर क्लाइंबिंग few flights और थोड़े दिन इन अ रो मैनू साह चढ़दा, घबराहट होंदी है, मे बी धड़कन बढ़दा, but मैं स्ट्रेस टेस्ट किया वो ठीक सी। So that's interesting, like you know, and this is a common thing, लोकी आंदे है shortness of breath, पहली गल तो आप पता करना चाहते हैं भी हार्ट नाल तो नहीं रिलेटेड, लंग्स नाल तो नहीं रिलेटेड हैगा। लंग्स इज ईजी, जे तेनू वीजिंग वगैरह नहीं हो रही ते तेनू खांसी उदा वो जे सिम्पटम नहीं है इट्स टिपिकली नॉट लंग्स। बट जे मे बी तुसी चेक नहीं किया हले अपने लंग्स, मे बी यू डू हैव अ लिटिल अंडरलाइंग asthma, exercise induced asthma or something, maybe it's not a bad idea एक बारी तुसी अपने लंग्स टेस्ट करा लो। जे तोड़ा स्ट्रेस टेस्ट ठीक सी, that's pretty good। Now the question is, it could be maybe not your heart, but it could be deconditioning। ਉਹਦਾ ਮਤਲਬ ਜੇ ਮੈਂ ਕਦੇ ਰੈਗੂਲਰ ਐਕਸਰਸਾਈਜ਼ ਨਾ ਕਰਾਂ, ਮੈਂ ਪੌੜੀਆਂ ਚੜਾ, ਮੈਨੂੰ ਨੈਚੁਰਲੀ ਸਾਹ ਚੜੂਗਾ, ਪਰ ਜੇ ਮੈਂ ਐਵਰੀ ਡੇ ਹੌਲੀ ਥੋੜਾ ਜਿਹਾ ਆਪਣੀ ਐਕਸਰਸਾਈਜ਼ ਕੈਪੈਸਿਟੀ ਵਧਾਵਾਂ, then slowly ਮੇਰਾ ਜਿਹੜਾ ਘਬਰਾਹਟ ਹੈ, ਜਿਹੜਾ ਐਕਸਰਸਾਈਜ਼ ਕਰਨਾ ਅੱਗੇ ਹੁੰਦਾ ਸੀ, ਉਹ ਘਟ ਜਾਊਗਾ। So as long as ਤੁਹਾਡੇ ਡਾਕਟਰ ਨੇ ਤੁਹਾਨੂੰ kind of heart standpoint ਤੋਂ clear ਕਰਤਾ, and if generally you're healthy, you don't have blood pressure, cholesterol, sugar, smoking risk factors, then you can तुसी थोड़ा शुरू करो like और exercise करना, but maybe not push-ups and maybe not stairs, because stairs is like one of the stairs है सब तो मतलब like one of the highest demanding for the lungs and heart। तुसी instead start walking slow then fast level ground ते हौली इदा तुसी अपना exercise tolerance बढ़ाओ, but also maybe अपने lungs भी check करा लो थोड़ी। ਹਾਂਜੀ ਸੋ ਡਾਕਟਰ ਸਾਹਿਬ ਮੇਰੇ ਖਿਆਲ ਲਾਈਨਾਂ ਹੋਰ ਆਪਣੇ ਕੋਲ ਹੈ ਨਹੀਂ ਤੇ ਤੁਹਾਡਾ ਬਹੁਤ ਥੈਂਕਸ। ਤੁਸੀਂ ਬੜਾ ਦੇਖੋ ਨਾ ਪਿਆਰੇ ਸਰੋਤੇ, ਮੈਂ ਜਿਸ ਤਰ੍ਹਾਂ ਕਹਿਣਾ ਵੀ ਦੇਖੋ ਹੁਣ ਆਲਮੋਸਟ 35 ਮਿੰਟਸ ਹੋ ਗਏ ਤੇ ਲਗਾਤਾਰ 30 ਮਿੰਟਸ ਇਹਨਾਂ ਨੇ 4 ਸਵਾਲਾਂ ਦੇ ਜਾਂ 5 ਸਵਾਲਾਂ ਦੇ ਜਵਾਬ ਦਿੱਤੇ ਨੇ, ਡਿਟੇਲ ਦੇ ਵੀ ਦਿੱਤੇ ਨੇ, ਵਿਚ ਇਜ਼ ਨਾਟ ਪੋਸੀਬਲ ਇਨ ਦਾ ਕਲੀਨਿਕ,
ਸੋ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਡਾਕਟਰ ਸਾਹਿਬ ਇਹ ਇੱਕ ਆਪਣੀ ਹੈਲਪ ਕਰ ਰਹੇ ਨੇ, ਸੇਵਾ ਕਰ ਰਹੇ ਨੇ ਵਿਦਆਊਟ ਐਨੀ ਕੰਡੀਸ਼ਨ। ਕੋਈ ਪੇਸ਼ੈਂਟ ਨਹੀਂ ਲੈਣਾ, ਜੇ ਤੁਸੀਂ ਕੋਸ਼ਿਸ਼ ਕਰੋਗੇ ਤਾਂ ਵੀ ਨਹੀਂ ਲੈਣਾ। ਸੋ ਇਸ ਕਰਕੇ ਨਹੀਂ, ਬਿਲਕੁਲ ਨਿਰੋਲ। ਬਾਕੀ ਤਾਂ ਨੀਤਾਂ ਜਿਹੜੀਆਂ ਨੇ, ਜਿਹੜੀਆਂ ਜੋ ਤੁਹਾਡੀ ਭਾਵਨਾ ਹੁੰਦੀਆਂ ਉਹ ਪਰਮਾਤਮਾ ਅੱਲਾ ਵਾਹਿਗੁਰੂ ਜਾਣਦਾ ਹੈ। ਸੋ ਪਿਓਰਲੀ ਇੱਕੋ ਹੀ ਗੱਲ ਆ, ਰਿਕੁਐਸਟ ਇਹਨਾਂ ਨੂੰ ਵਾਰ-ਵਾਰ ਕੀਤੀ ਕਿਉਂਕਿ ਸਰੋਤੇ ਕਹਿੰਦੇ ਸੀ ਕਿ ਡਾਕਟਰ ਸਾਹਿਬ ਨੂੰ ਤੁਸੀਂ 에ਅਰ ਤੇ ਲੈ ਕੇ ਆਇਆ ਕਰੋ, ਸਵਾਲ ਪੁੱਛਣੇ ਨੇ। ਸੋ ਡਿਟੇਲ ਦੇ ਵਿੱਚ ਇਹਨਾਂ ਨੇ ਦੇਖੋ ਸਵਾਲਾਂ ਦੇ ਜਵਾਬ ਦਿੱਤੇ। ਤੇ ਤੁਸੀਂ ਜਦੋਂ ਕੋਈ ਸਵਾਲ ਜਿੰਨੇ ਵੀ ਪੁੱਛੇ ਨੇ, ਹੋ ਸਕਦਾ ਹਜ਼ਾਰਾਂ ਬੰਦਿਆਂ ਦੇ ਹੋਰ ਹੋਣ, ਲੱਖਾਂ ਬੰਦੇ ਪ੍ਰੋਗਰਾਮ ਸੁਣ ਰਹੇ ਨੇ, ਕਿਸੇ ਨਾ ਕਿਸੇ ਦਾ ਜਿਹੜੀ ਪ੍ਰੋਬਲਮ ਹੁੰਦੀ ਆ ਉਹਨੂੰ ਫਾਇਦਾ ਹੋ ਜਾਂਦਾ ਹੈ। ਚਲੋ ਜੇ ਤੁਸੀਂ ਆਪਣਾ ਫਾਇਦਾ ਕਰਦੇ ਕਰਦੇ ਕਿਸੇ ਦਾ ਹੋਰ ਵੀ ਫਾਇਦਾ ਕਰਦੇ ਹੋ, ਇਟਸ ਨਾਟ ਏ ਬੈਡ ਥਿੰਗ, ਰਾਦਰ ਇਟਸ ਏ ਗੁੱਡ ਥਿੰਗ। ਕਿਉਂਕਿ ਕਰ ਸੇਵਾ ਤੇ ਪਾ ਮੇਵਾ, ਕਰ ਸੇਵਾ ਤੇ ਖਾ ਮੇਵਾ, ਇਹ ਕਹਾਵਤ ਹੈ ਕਿ ਜਿੰਨੀ ਆਪਾਂ ਸੇਵਾ ਵੱਧ ਤੋਂ ਵੱਧ ਕਰਦੇ ਹਾਂ ਉਹਦੇ ਨਾਲ ਸਾਨੂੰ ਮਾਲਕ ਦੀ ਦਰਗਾਹ ਦੇ ਵਿੱਚ ਬੜੇ ਫਾਇਦੇ ਮਿਲਦੇ ਨੇ। ਸੋ ਡਾਕਟਰ ਅੰਕਿਸ਼, ਥੈਂਕ ਯੂ ਵੈਰੀ ਮਚ। ਸੋ ਨੈਕਸਟ ਵੀਕ ਆਪਾਂ ਫਿਰ ਗੱਲਬਾਤ ਕਰਾਂਗੇ, ਹੈ ਨਾ। ਹੁਣ ਆਪਾਂ ਪਿਆਰੇ ਸਰੋਤਿਓ ਦੂਸਰਾ ਸੈਗਮੈਂਟ ਆਪਾਂ ਸ਼ੁਰੂ ਕਰਨਾ ਅੱਜ, ਉਹ ਹੈਗਾ ਮੈਡੀਟੇਸ਼ਨ ਦੇ ਉੱਤੇ। ਜਿਸ ਤਰ੍ਹਾਂ ਕਿ ਡਾਕਟਰ ਗੋਇਲ ਵੀ ਹਰ ਗੱਲ ਦੇ ਵਿੱਚ ਗੱਲ ਕਹਿੰਦੇ ਨੇ, ਜਿੱਥੇ ਉਹ ਐਲੋਪੈਥੀ ਦੀ ਗੱਲ ਕਰਦੇ ਨੇ, ਨਾਲ ਉਹ ਕਹਿੰਦੇ ਨੇ ਵੀ ਪਾਠ ਵੀ ਕਰਿਆ ਕਰੋ, ਮੈਡੀਟੇਸ਼ਨ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਸਟ੍ਰੈਸ ਲੈਵਲ ਜਿਹੜਾ ਘਟਦਾ ਹੈ। ਸਟ੍ਰੈਸ ਲੈਵਲ ਇੱਕ ਫਿਜ਼ੀਕਲ ਟਰਮਸ ਹੈ, ਪਰ ਇਸ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਆਉਂਦੀ ਹੈ, ਖੁਸ਼ੀ ਆਉਂਦੀ ਹੈ। ਸੋ ਮੈਡੀਟੇਸ਼ਨ ਕਿਹਨੂੰ ਕਹਿੰਦੇ ਨੇ, ਆਪਾਂ ਸੈਕੰਡ ਸੈਗਮੈਂਟ ਅੱਜ ਆਪਾਂ ਸ਼ੁਰੂ ਕਰ ਰਹੇ ਹਾਂ। ਮੈਡੀਟੇਸ਼ਨ ਦੇ ਵਿੱਚ ਇਟਸ ਏ ਕੰਬੀਨੇਸ਼ਨ ਆਫ ਟੂ ਥਿੰਗਸ। ਬੜੀ ਸਿੰਪਲ ਤਰੀਕੇ ਨਾਲ ਸਮਝਾਉਣਾ, ਮੈਡੀਟੇਸ਼ਨ ਇਟਸ ਏ ਕੰਬੀਨੇਸ਼ਨ ਆਫ ਟੂ ਥਿੰਗ। ਇੱਕ ਨੂੰ ਆਪਾਂ ਸਿਮਰਨ ਕਹਿੰਦੇ ਆ, ਦੂਜੇ ਨੂੰ ਆਪਾਂ ਭਜਨ ਕਹਿੰਦੇ ਆ ਜਾਂ ਧਿਆਨ ਕਹਿੰਦੇ ਆ, ਜਾਂ ਧਿਆਨ ਕਹਿੰਦੇ, ਚਲੋ ਇੰਝ ਕਰ ਲਓ ਕਿਉਂਕਿ ਜ਼ਿਆਦਾ ਫਿਰ ਤੁਹਾਨੂੰ ਸਿੰਪਲ ਤਰੀਕੇ ਨਾਲ ਸਮਝਣਾ। ਪਰ ਸਿਮਰਨ ਕੀ ਹੈ? ਸਿਮਰਨ ਇਹ ਹੈ ਕਿ ਜਿਹੜੀ ਵੀ ਚੀਜ਼ ਨੂੰ ਅਸੀਂ ਬਾਰ-ਬਾਰ ਰਿਪੀਟ ਕਰਦੇ ਹਾਂ ਉਹਨੂੰ ਆਪਾਂ ਸਿਮਰਨ ਕਹਿੰਦੇ ਆ। ਜਿਸ ਤਰ੍ਹਾਂ ਦੇਖੋ, ਮੈਂ ਰੇਡੀਓ ਦੇ ਉੱਤੇ ਬੈਠਾ ਜਾਂ ਡਾਕਟਰ ਸਾਹਿਬ ਸੀਗੇ ਬਾਰ-ਬਾਰ ਮੈਡੀਸਨ ਦੀ ਗੱਲ ਕਰਦੇ ਸੀ, ਬਲੱਡ ਪ੍ਰੈਸ਼ਰ ਦੀ ਗੱਲ ਕਰਦੇ ਸੀ, ਉਹ ਇੱਕ ਤਰੀਕੇ ਨਾਲ ਸਿਮਰਨ ਹੈ। ਤੇ ਜਦੋਂ ਉਹ ਸਿਮਰਨ ਅਸੀਂ ਕਿਸੇ ਨੂੰ ਵੀ ਕਰਦੇ ਹਾਂ, ਜੇ ਸਪੋਜ਼ ਮੈਂ ਹੁਣ ਇੱਥੋਂ ਕਹਿੰਦਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ, ਉਹ ਬਾਰ-ਬਾਰ ਕਰਨਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੀ ਪਿਕਚਰ ਵੀ, ਜੋ ਵੀ ਮੈਂ ਅਖਬਾਰ 'ਚ ਦੇਖੀ ਹੈ, ਟੀਵੀ ਦੇਖੀ, ਉਹ ਸਾਹਮਣੇ ਆ ਜਾਂਦੀ ਹੈ। ਤੇ ਜਿਹੜੀ ਉਹ ਪਿਕਚਰ ਆ ਜਾਂਦੀ ਹੈ ਉਹਨੂੰ ਆਪਾਂ ਧਿਆਨ ਕਹਿੰਦੇ ਆ। ਦੇਖੋ, ਦੁਨੀਆ ਦਾ ਇਹ ਕੁਦਰਤੀ ਪਰਮਾਤਮਾ ਵੱਲੋਂ ਹੀ ਹੈ ਕਿ ਵੀ ਜਿਹੜੀ ਵੀ ਚੀਜ਼ ਦਾ ਆਪਾਂ ਸਿਮਰਨ ਕਰਦੇ ਆ ਨਾ, ਆਟੋਮੈਟਿਕਲੀ ਉਹਦਾ ਧਿਆਨ ਸਾਡੇ ਅੱਖਾਂ ਦੇ ਉੱਤੇ ਆ ਜਾਂਦਾ। ਜੇ ਅਸੀਂ ਬਾਪ ਬੇਟੇ ਨੂੰ ਬੁਲਾਉਂਦਾ ਹੈ, ਅਸੀਂ ਕਹਿੰਦੇ ਆ ਰੋਟੀ ਦੇ ਮੰਮੀ, ਰੋਟੀ ਦੇਈ ਮੈਨੂੰ, ਜਦੋਂ ਰੋਟੀ ਕਹਿੰਦੇ ਆ ਉਹ ਸਿਮਰਨ ਹੈ। ਤੇ ਜਦੋਂ ਉਹਦੀ ਰੋਟੀ ਦੀ ਸ਼ਕਲ ਗੋਲ ਜੀ ਬਣ ਜਾਂਦੀ, ਤਵੇ ਤੋਂ ਫੁੱਲ ਕੇ ਸਾਡੇ ਹੱਥ 'ਚ ਆ ਰਹੀ ਹੈ, ਉਹ ਧਿਆਨ ਹੈ। ਇਸੇ ਤਰ੍ਹਾਂ ਹੀ ਰੂਹਾਨੀਅਤ ਦੇ ਵਿੱਚ ਮੈਡੀਟੇਸ਼ਨ ਦੀ ਬੜੀ ਇੰਪੋਰਟੈਂਸ ਹੈ। ਕਿਉਂ ਇੰਪੋਰਟੈਂਸ ਹੈ? ਕਿਉਂਕਿ ਦੇਖੋ, ਜਿੰਨੇ ਟਾਈਮ 'ਚ ਮੈਂ ਥੋੜ੍ਹਾ ਜਿਹਾ ਸਮ ਅਪ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਹਰ ਬੰਦਾ, ਕੋਈ ਵੀ ਬੰਦਾ, ਨੋ ਮੈਟਰ ਵਾਟ, ਹਰ ਬੰਦਾ ਜ਼ਿੰਦਗੀ ਦੇ ਵਿੱਚ ਖੁਸ਼ੀ ਪ੍ਰਾਪਤ ਕਰਨੀ ਚਾਹੁੰਦਾ ਹੈ ਕਿ ਉਹਨੂੰ ਕਦੇ ਵੀ ਦੁੱਖ ਨਾ ਆਉਣ, ਕਦੇ ਵੀ ਕੋਈ ਚਿੰਤਾ ਨਾ ਆਵੇ, ਹਮੇਸ਼ਾ ਖੁਸ਼ ਰਹੇ ਉਹ। ਤੇ ਉਸ ਖੁਸ਼ੀ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਗਲਤ ਢੰਗਾਂ ਦੀ ਵਰਤੋਂ ਕਰਦੇ ਹਾਂ, ਰੀਤੀ ਰਿਵਾਜਾਂ ਦੇ ਮੁਤਾਬਕ। ਕੋਈ ਪਹਾੜਾਂ ਤੇ ਜਾਂਦਾ ਹੈ, ਕੋਈ ਪਾਣੀਆਂ 'ਚ ਜਾਂਦਾ ਹੈ, ਕੋਈ ਉੱਧਰ ਮੰਦਿਰਾਂ 'ਚ ਜਾਂਦਾ ਹੈ, ਕੋਈ ਗੁਰਦੁਆਰੇ ਜਾਂਦਾ ਹੈ। ਇਹ ਜਾਣਾ ਸਭ ਚੰਗੀ ਗੱਲ ਹੈ, ਮੈਂ ਮਾੜੀ ਨਹੀਂ ਕਹਿੰਦਾ, ਪਰ ਜਿਹੜੀ ਅਸਲੀ ਖੁਸ਼ੀ ਮਿਲਣੀ ਹੈ ਨਾ, ਉਹ ਤੁਹਾਨੂੰ ਮਿਲਣੀ ਹੈ ਉਦੋਂ ਜਿੱਥੇ ਖੁਸ਼ੀ ਹੈਗੀ, ਜਿੱਥੇ ਤੁਸੀਂ ਪਹੁੰਚੋਗੇ। ਜਿਵੇਂ ਹੁਣ ਮੇਰੀ ਇੱਥੇ ਕੋਈ ਪੇਪਰ ਗੁੰਮ ਹੋ ਜੇ ਨਾ, ਜੇ ਪੇਪਰ ਮੈਂ ਆਪਣੀ ਕਾਰ 'ਚੋਂ ਲੱਭਦਾ ਫਿਰਾਂ ਜਾਂ ਘਰੇ ਦੇਖਾਂ ਵੀ ਘਰੇ ਭੁੱਲ ਗਿਆ, ਉੱਥੇ ਪੇਪਰ ਨਹੀਂ ਹੈ। ਪੇਪਰ ਤਾਂ ਸਟੂਡੀਓ ਦੇ ਵਿੱਚ ਹੈ। ਜਦੋਂ ਮੈਂ ਸਟੂਡੀਓ 'ਚ ਪਹੁੰਚੂਗਾ ਉੱਥੇ ਮੈਨੂੰ ਪੇਪਰ ਮਿਲ ਜੂਗਾ। ਇਹੀ ਕਬੀਰ ਸਾਹਿਬ ਨੇ ਕਿਹਾ ਸੀ, ਵਸਤੂ ਕਹੀਂ ਢੂੰਡੇ ਕਹੀਂ ਕਿ ਬਿਦਾਵੇ ਹਾਥ, कहो कबीर तब पाइए जब भेदी लीजिए साथ, भेदी लिया साथ कर दीन बस्त लिखाए, कोट जन्म का पंध था पल में पहुंचा जाए। कहने का परपज यह है भी खुशी साडे अंदर है। ਜਦੋਂ ਅਸੀਂ ਅੰਦਰ ਵੜਦੇ ਹਾਂ ਤਾਂ ਸਾਨੂੰ ਖੁਸ਼ੀ ਪ੍ਰਾਪਤ ਹੋਊਗੀ। ਪਰ ਅੰਦਰ ਵੜਨਾ ਕਿਵੇਂ ਵੜੀਏ? ਬਥੇਰੇ ਚੀਰ ਫਾੜ ਕੀਤੇ ਨੇ, ਆਪਰੇਸ਼ਨ ਕੀਤੇ ਨੇ, ਸਰਜਨ ਨੇ, ਡਾਕਟਰਾਂ ਨੂੰ ਤਾਂ ਮਿਲਿਆ ਨਹੀਂ ਕਦੇ। ਉਹਦੇ ਲਈ ਕੋਈ ਭੇਤੀ ਬੰਦਾ ਚਾਹੀਦਾ, ਜਿਹੜਾ ਬੰਦਾ ਖੁਦ ਅੰਦਰ ਗਿਆ ਹੋਵੇ, ਜਿਹਨੇ ਖੁਦ ਉਸ ਖੁਸ਼ੀ ਨੂੰ ਪ੍ਰਾਪਤ ਕਰ ਲਿਆ ਹੋਵੇ। ਤੇ ਜਦੋਂ ਉਸ ਭੇਤੀ ਨੂੰ, ਚਾਹੇ ਤੁਸੀਂ ਵਾਹਿਗੁਰੂ ਗੁਰੂ ਕਹਿ ਲਓ, ਮਾਸਟਰ ਕਹਿ ਲਓ, ਟੀਚਰ ਕਹਿ ਲਓ, ਫਰੈਂਡ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਅਸਲੀ ਗੁਰੂ ਉਹ ਹੈ, ਅਸਲੀ ਫਰੈਂਡ ਤੁਹਾਡਾ ਉਹ ਹੈ ਜਿਹਨੇ ਖੁਦ ਅੰਦਰ ਜਾ ਕੇ ਖੁਸ਼ੀ ਨੂੰ ਪ੍ਰਾਪਤ ਕਰ ਲਈ ਹੋਵੇ। ਕਿਤਾਬਾਂ ਪੜ੍ਹ ਕੇ ਉਪਦੇਸ਼ ਦੇ ਨਾਲ ਨਹੀਂ, ਪਹਿਰਾਵੇ ਨਾਲ ਨਹੀਂ ਉਹਦੀ ਨਿਸ਼ਾਨੀ। ਸਗੋਂ ਜਿਹੜਾ ਵੀ ਦੇਖੋ ਨਾ, ਰਵਿਦਾਸ ਜੁੱਤੀਆਂ ਗੰਢਦੇ ਹੁੰਦੇ ਸੀਗੇ, ਉਹ ਜੁੱਤੀਆਂ ਦਾ ਕੰਮ ਵੀ ਕਰਦੇ ਸੀ। ਮੀਰਾਬਾਈ ਨੇ ਉਹਨਾਂ ਨੂੰ ਹੀਰਾ ਵੀ ਦਿੱਤਾ ਕਿ ਤੁਸੀਂ ਮੇਰੇ ਗੁਰੂਆਂ, ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ ਵੀ ਮੈਂ ਮਹਾਰਾਣੀ ਹਾਂ ਤੇ ਗੁਰੂ ਤੇਰਾ ਜੁੱਤੀਆਂ ਸੁਣਦਾ, ਵੀ ਤੁਸੀਂ ਵਧੀਆ ਸਾਰਾ ਮਹਿਲ ਪਾ ਲਓ। ਉਹ ਕਹਿੰਦਾ ਨਹੀਂ, ਮੈਨੂੰ ਤਾਂ ਇੱਥੋਂ ਹੀ ਜੋ ਕੁਛ ਮਿਲਿਆ ਇੱਥੋਂ ਹੀ ਮਿਲਿਆ। ਉਹ ਇੱਧਰ ਉੱਧਰ ਦੁਨੀਆ ਦੀਆਂ ਚੀਜ਼ਾਂ 'ਚ ਨਹੀਂ ਭੱਜਦੇ।
ਸੋ ਇਸੇ ਤਰ੍ਹਾਂ ਹੀ ਕੰਮ ਕੋਈ ਵੀ ਕਰੋ, ਜਿਵੇਂ ਪਾਲਟੂ ਸਾਹਿਬ ਲਾਸਟ ਵੀਕ ਆਪਾਂ ਗੱਲ ਕੀਤੀ ਸੀ ਕਿ ਦੁਕਾਨਦਾਰੀ ਦਾ ਕੰਮ ਕਰਦੇ ਸੀਗੇ, ਕਬੀਰ ਸਾਹਿਬ ਜਲਾਹੇ ਸੀਗੇ, ਹਾਂਜੀ। ਸੋ ਪਲਟੂ ਸਾਹਿਬ ਕੋਈ ਹੋਰ ਪਲਟੂ ਸਾਹਿਬ ਦੁਕਾਨਦਾਰੀ ਦਾ ਕੰਮ ਕਰਦੇ ਸੀ। ਹਰ ਬੰਦਾ ਕੰਮ ਕਰਦਾ, ਪਰ ਕੰਮ ਕਰਨ ਦੇ ਨਾਲ ਜਿੱਥੇ ਅਸੀਂ ਬਾਹਰਲਾ ਕੰਮ ਕਰਦੇ, ਜੇ ਕੋਈ ਡਾਕਟਰ ਹੈ, ਵਕੀਲ ਹੈ, IT ਗਾਈ ਹੈ, ਕੋਈ ਵੀ ਹੈ, ਜਦੋਂ ਅਸੀਂ ਅੰਦਰ ਦੀ ਮਿਹਨਤ ਕਰਦੇ ਹਾਂ ਤਾਂ ਸਾਨੂੰ ਅੰਦਰਲਾ ਗਿਆਨ ਹੋ ਜਾਂਦਾ। ਜਦੋਂ ਬੰਦੇ ਨੂੰ ਅੰਦਰਲਾ ਗਿਆਨ ਹੋ ਜਾਂਦਾ, ਉਹਨੂੰ ਅੰਦਰਲੀ ਖੁਸ਼ੀ ਹੋ ਜਾਂਦੀ ਹੈ, ਉਹੀ ਬੰਦਾ ਤੁਹਾਨੂੰ ਭੇਜ ਦੇ ਸਕਦਾ। ਜੇ ਹੁਣ ਆਪਾਂ ਕਿਸੇ ਨੂੰ ਪੁੱਛਣਾ ਹੋਵੇ ਕਿ ਅਸੀਂ ਜੀ ਰਾਜਸਥਾਨ 'ਚ ਜਾਣਾ ਹੈ ਜਾਂ ਅਸੀਂ ਮਾਨਗੜ੍ਹ ਜਾਣਾ, ਬਾਬਾ ਕਿਰਪਾਲੂ ਜੀ ਮਹਾਰਾਜ ਦੇ ਉੱਥੇ ਜਨਮ ਦਿਨ ਮਨਾਉਣਾ, ਤੇ ਅਸੀਂ ਕਿਵੇਂ ਜਾਵਾਂਗੇ? ਮਾਨਗੜ੍ਹ ਜਾਣ ਲਈ ਸਾਨੂੰ ਬੜੀਆਂ ਟੱਕਰਾਂ ਮਾਰਨੀਆਂ ਪੈਣਗੀਆਂ। ਪਰ ਜੇ ਹੁਣ ਅਸੀਂ ਕੈਨੇਡਾ 'ਚ ਬੈਠੇ ਹਾਂ, ਕੋਈ ਬੰਦਾ ਜਾ ਰਿਹਾ ਹੋਵੇ ਉਸ ਦਿਨ, ਉਹ ਕਹੇ ਭਾਈ ਸਾਹਿਬ ਮੈਂ ਵੀ ਉੱਥੇ ਜਾਣਾ, ਤੂੰ ਮੇਰੇ ਨਾਲ ਆ ਜਾ, ਤੇ ਅਸੀਂ ਬੇਫਿਕਰ ਹੋ ਕੇ ਚਲੇ ਜਾਂਦੇ, ਕਿਉਂਕਿ ਉਹਨੂੰ ਤਜਰਬਾ ਹੈ ਤੇ ਸਾਨੂੰ ਫਿਰ ਚੱਕਰਾਂ 'ਚ ਨਹੀਂ ਪੈਂਦੇ। ਇਸੇ ਤਰ੍ਹਾਂ ਜਿਹੜਾ ਬੰਦਾ ਅੰਦਰ ਤਰੱਕੀ ਕਰਦਾ ਹੈ, ਜਿਹਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ, ਉਹ ਸਾਨੂੰ ਫਿਰ ਭੇਜ ਦਿੰਦਾ, ਜਿਹਨੂੰ ਮੰਤਰ ਕਹਿੰਦੇ ਨੇ, ਦੀਕਸ਼ਾ ਕਹਿੰਦੇ ਨੇ, ਅੰਮ੍ਰਿਤ ਪਾਣ ਕਹਿੰਦੇ ਨੇ। ਸੋ ਉਹ ਜਿਹੜਾ ਗੁਰ ਹੁੰਦਾ ਜਾਂ ਭੇਦ ਹੁੰਦਾ, ਉਹ ਗੁਰੂ ਤੋਂ ਮਿਲਦਾ। ਸੋ ਗੁਰੂ ਕੀ ਸਾਨੂੰ ਦੱਸਦਾ ਕਿ ਸਿਮਰਨ, ਅਸੀਂ ਸਿਮਰਨ ਕਿਵੇਂ ਕਰਨਾ, ਕਿਹਦਾ ਕਰਨਾ, ਤੇ ਧਿਆਨ ਅਸੀਂ ਕਿਵੇਂ ਕਰਨਾ। ਜਿਹਦਾ ਵੀ ਅਸੀਂ ਸਿਮਰਨ ਕਰਦੇ ਹਾਂ ਉਹਦਾ ਆਟੋਮੈਟਿਕਲੀ ਧਿਆਨ ਆ ਜਾਂਦਾ ਹੈ। ਸਿਮਰਨ ਨੂੰ ਇਸਲਾਮ ਦੇ ਵਿੱਚ ਜ਼ਿਕਰ ਕਿਹਾ ਜਾਂਦਾ ਤੇ ਧਿਆਨ ਨੂੰ ਤਸੱਬਰ ਕਿਹਾ ਜਾਂਦਾ ਹੈ। ਦੇਖੋ ਬੁੱਲੇ ਸ਼ਾਹ ਨੇ ਵੀ ਤਾਂ ਇਹੀ ਕਿਹਾ ਸੀ ਨਾ, ਬੁੱਲਿਆ ਰੱਬ ਅਸਾਂ ਤੋਂ ਵੱਖ ਨਹੀਂ, ਪਰ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰ ਲਾਉਣਾ, ਕਿ we have to detach ourself towards the world and go within, ਕਿ ਦੁਨੀਆ ਦੇ ਜਿਹੜੇ ਸੈਰ ਰੰਗ ਤਮਾਸ਼ੇ ਨੇ, ਜਿਹੜੇ ਅਸੀਂ ਬਾਹਰ ਐਸ਼ਾ ਕਰਦੇ ਫਿਰਦੇ ਹਾਂ, ਬਾਹਰ ਨਿੰਦਿਆ ਚੁਗਲੀ ਡਰਾਵੇ ਦੇਖਦੇ ਫਿਰਦੇ ਹਾਂ, ਉਹ ਤੋਂ ਧਿਆਨ ਹਟਾ ਕੇ ਅੰਦਰ ਲਾਓ। ਦੇਖੋ ਜਿਹੜੀ ਜੀਵ ਹੈ ਸਾਡਾ, ਜਿਹੜੀ ਮੈਂ ਬੋਲ ਰਿਹਾ ਜੀਵ ਹੈ, ਇਹ 'ਚ ਕੀ ਹੈ ਕਿ ਅਸੀਂ ਹਰ ਵਕਤ ਨਿੰਦਿਆ ਚੁਗਲੀ, ਹਾਂਜੀ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹਾਂ, ਮਾੜੀਆਂ ਗੱਲਾਂ ਕਰਦੇ ਹਾਂ, ਗੁੱਸਾ ਹੁੰਦੇ ਹਾਂ। ਉਹਦੀ ਥਾਂ ਤੇ ਅਸੀਂ ਸਿਮਰਨ ਕਰੀਏ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਜੋ ਵੀ ਕੁਝ ਤੁਸੀਂ ਕਰਨਾ ਹੈ ਉਹ ਸਿਮਰਨ ਕਰੋ। ਜਿਹੜੀਆਂ ਅੱਖਾਂ ਨੇ, ਅੱਖਾਂ 'ਚ ਗੰਦੇ ਮੰਦੇ ਸੀਨ ਦੇਖਣ ਦੇ ਲਈ, ਵੈਬਸਾਈਟਾਂ ਤੇ ਜਾ ਕੇ ਦੇਖਣ ਲਈ, ਉਹ ਧਿਆਨ ਆਪਣੇ ਗੁਰੂ ਦਾ ਧਰੋ। ਤੇ ਕੰਨਾਂ ਨਾਲ ਜਿਹੜੇ ਗਾਣੇ ਕੁਲਦੀਪ ਮਾਨਕ ਦੇ, ਗੁਰਦਾਸ ਮਾਨ ਦੇ ਸੁਣਦੇ ਆ, ਹਾਂਜੀ, ਬਾਦਸ਼ਾਹ ਦੇ ਸੁਣਦੇ ਆ, ਉਹਦੀ ਥਾਂ ਤੇ ਧੁਨ ਸੁਣੀਏ, ਜਿਹੜੀ ਕਿ ਸਾਡੇ ਅੰਦਰ ਪ੍ਰਗਟ ਹਮੇਸ਼ਾ ਰਹਿੰਦੀ ਹੈ, ਧੁਨ, ਉਹਨੂੰ ਸੁਣੀਏ। ਸੋ ਇਸ ਕਰਕੇ ਸਾਨੂੰ ਆਪਣੀ ਡਾਇਰੈਕਸ਼ਨ ਬਦਲਣ ਦੀ ਲੋੜ ਹੈ। ਜੀਭ ਨਾਲ ਅਸੀਂ ਸਿਮਰਨ ਕਰੀਏ, ਅੱਖਾਂ ਨਾਲ ਅਸੀਂ ਧਿਆਨ ਕਰੀਏ ਗੁਰੂ ਦਾ, ਤੇ ਕੰਨਾਂ ਦੇ ਨਾਲ ਅਸੀਂ ਉਹ ਜਿਹੜੀ ਡਿਵਾਈਨ ਮੈਲੋਡੀ ਸੁਣੀਏ। ਸੋ ਇਸ ਕਰਕੇ ਇਹ ਜਿਹੜਾ ਸਿਮਰਨ ਹੈ ਨਾ, ਸਿਮਰਨ ਦਾ ਮਤਲਬ ਇਹ ਹੈ ਕਿ the repetition of any name or name of God is called ਸਿਮਰਨ। ਹੁਣ ਜਿਹੜਾ ਸਿਮਰਨ ਹੈ ਨਾ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ, ਇੱਕ ਚਿੱਤ ਜਿਨ ਇੱਕ ਛਿਣ ਧਿਆਇਓ, ਇੱਕ ਪਲ ਦੇ ਲਈ ਵੀ ਧਿਆਇਓ, ਇੱਕ ਚਿੱਤ ਜਿਨ ਇੱਕ ਛਿਣ ਧਿਆਇਓ, ਕਾਲ ਜਾਲ ਕੇ बीच ਨਾ ਆਇਓ। that a real ਸਿਮਰਨ for a second cuts asunder the bondages of birth and rebirth। ਜੇ ਬੜੇ ਧਿਆਨ ਨਾਲ ਇਕਾਗਰ ਚਿੱਤ ਹੋ ਕੇ ਅਸੀਂ ਧਿਆਨ ਕਰੀਏ, ਸਿਮਰਨ ਕਰੀਏ, ਤਾਂ ਅਸੀਂ ਜਨਮ ਮਰਨ ਦੇ ਜਿਹੜੇ ਚੱਕਰਾਂ ਚੋਂ ਆ ਉੱਥੇ ਦੂਰ ਹੋ ਸਕਦੇ ਹਾਂ। ਭਗਵਦ ਗੀਤਾ ਦੇ ਵਿੱਚ ਲਾਰਡ ਕ੍ਰਿਸ਼ਨ ਅਰਜਨ ਨੂੰ 5ਵੇਂ ਚੈਪਟਰ ਦੇ ਵਿੱਚ ਇਹ ਸਮਝਾਉਂਦੇ ਨੇ ਕਿ ਬਾਈ ਪ੍ਰੈਕਟਿਸਿੰਗ ਦਾ ਗੁਰੂ ਮੰਤਰ ਆਲ ਦ ਡਿਫਿਕਲਟੀਜ਼ ਆਫ ਦ ਵਰਲਡ ਆਰ ਰਿਮੂਵਡ, ਸੋ ਯੂਅਰ ਡੇਲੀ ਡਿਊਟੀ ਇਜ਼ ਟੂ ਪ੍ਰੇ ਬਿਫੋਰ ਦ ਲਾਰਡ। ਰੋਜ਼ ਸਵੇਰੇ ਉੱਠ ਕੇ ਸ਼ਾਮ ਨੂੰ ਰਾਤ ਨੂੰ, ਜਦੋਂ ਵੀ ਟਾਈਮ ਮਿਲਦਾ, ਸਵੇਰਾ ਬਹੁਤ ਵਧੀਆ ਟਾਈਮ ਹੈ, ਪਰ ਜੇ ਨਹੀਂ ਵੀ ਸਵੇਰੇ ਕਿਸੇ ਟਾਈਮ ਬਿਜ਼ੀ ਹੈ ਤਾਂ ਜਦੋਂ ਵੀ ਟਾਈਮ ਮਿਲੇ ਉਦੋਂ ਸਾਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ। ਸੋ ਇਸ ਕਰਕੇ ਦੂਜੀ ਗੱਲ ਇਹਦੇ ਵਿੱਚ ਇਹ ਇੰਪੋਰਟੈਂਟ ਹੈ ਕਿ ਮਨ ਮਰਜ਼ੀ ਦਾ ਜਿਹੜਾ ਮੰਤਰ ਹੈ, ਜਾਂ ਕਿਤਾਬਾਂ 'ਚੋਂ ਪੜ੍ਹਦੇ ਹਾਂ, ਜਿਵੇਂ ਗਿਆਤਰੀ ਮੰਤਰ ਪੜ੍ਹ, ਕੋਈ ਨਹੀਂ, ਮਤਲਬ ਮੈਂ ਇਸ ਤਰ੍ਹਾਂ ਨਹੀਂ ਕਿਸੇ ਨੂੰ ਪਿੰਨ ਪਾਉਣ ਕਰਦਾ, ਹਨੂੰਮਾਨ ਚਾਲੀਸਾ ਪੜ੍ਹਿਆ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਜਿਹੜਾ ਕਿਤਾਬਾਂ 'ਚੋਂ ਕੱਢ ਕੇ ਅਸੀਂ ਮੰਤਰ ਪੜ੍ਹਦੇ ਹਾਂ, ਉਹ ਜਿਹੜਾ ਮੰਤਰ ਪੜ੍ਹਨਾ, ਸਮਥਿੰਗ ਇਜ਼ ਬੈਟਰ ਦੈਨ ਨਥਿੰਗ। ਪਰ ਜਦੋਂ ਅਸੀਂ ਗੁਰੂ ਮੰਤਰ ਪੂਰਨ ਗੁਰੂ ਤੋਂ, ਮੈਂ ਬਾਰ-ਬਾਰ ਪਰਫੈਕਟ ਮਾਸਟਰ ਦੀ ਗੱਲ ਕਰਦਾ, ਜਦੋਂ ਅਸੀਂ ਉਹ ਤੋਂ ਮੰਤਰ ਲੈਂਦੇ ਹਾਂ, ਕਿਉਂਕਿ ਉਹਨੇ ਖੁਦ ਮਿਹਨਤ ਕਰਕੇ ਪ੍ਰਗਟ ਕੀਤਾ ਹੁੰਦਾ, ਉਹਦੀ ਪਰਸਨਲ ਮਲਕੀਅਤ ਹੁੰਦੀ ਹੈ, ਤੇ ਉਹਦੇ ਵਿੱਚੋਂ ਜੋ ਸਾਨੂੰ ਉਹ ਦਿੰਦਾ ਉਹਦਾ ਜ਼ਿਆਦਾ ਅਸਰ ਹੁੰਦਾ। ਜਿਵੇਂ ਗੋਲੀ ਮੇਰੇ ਹੱਥ 'ਚ ਬੰਦੂਕ ਦੀ ਫੜੀ ਹੈ, ਮੈਂ ਤੁਹਾਡੇ ਭਗਾ ਕੇ ਮਾਰਾਂ, ਉਹਦੇ ਨਾਲ ਤੁਹਾਡਾ ਕੱਖ ਨਹੀਂ ਹੋਣਾ, ਮਾੜਾ ਮੋਟਾ ਨੁਕਸਾਨ ਸੱਟ ਲੱਗ ਜੂ। ਪਰ ਜੇ ਬੰਦੂਕ 'ਚੋਂ ਕੱਢ ਕੇ ਗੋਲੀ ਚਲਾਈਏ ਤਾਂ ਸਾਨੂੰ ਲੰਬਾ ਪਾ ਦੂ। ਸੋ ਬੰਦੂਕ 'ਚ ਮੂੰਹ 'ਚੋਂ ਬੰਦੂਕ 'ਚੋਂ ਨਿਕਲੀ ਗੋਲੀ ਦਾ ਸਾਡੇ ਸਰੀਰ 'ਤੇ ਅਸਰ ਹੁੰਦਾ। ਇਸ ਤਰ੍ਹਾਂ ਜਿਹੜੇ ਪੂਰਨ ਸੰਤ ਮਹਾਤਮਾ ਨੇ ਦੇ ਮੂੰਹ ਦੇ ਵਿੱਚੋਂ ਜਿਹੜਾ ਸਾਨੂੰ ਮੰਤਰ ਦਿੱਤਾ ਜਾਂਦਾ ਹੈ, ਉਹਦਾ ਹਮੇਸ਼ਾ ਹੀ ਅਸਰ ਹੁੰਦਾ। ਛੋਟੀ ਜਿਹੀ ਐਗਜ਼ਾਮਪਲ, ਕਿਉਂਕਿ ਮੈਂ 10 ਮਿੰਟ 'ਚ ਹੀ ਖਤਮ ਕਰਦਾ ਨੇ। ਐਗਜ਼ਾਮਪਲ ਇਹ ਆ ਕਿ ਇੱਕ ਵਾਰੀ ਕੋਈ ਰਾਜਾ ਗਿਆ ਕਿਸੇ ਸੰਤ ਕੋਲੇ, ਫਕੀਰ ਕੋਲੇ, ਕਹਿੰਦੇ ਜੀ ਮੈਨੂੰ ਤੁਸੀਂ ਦੱਸੋ ਮੈਂ ਰੱਬ ਨੂੰ ਪ੍ਰਾਪਤ ਕਰਾਂ, ਕੋਈ ਗੁਰਮੰਤਰ ਦੇ ਦਿਓ। ਉਹ ਕਹਿੰਦੇ ਰਾਜਾ ਰਾਮ ਰਾਮ ਕਰਿਆ ਕਰ। ਉਹਨੂੰ ਬੜਾ ਗੁੱਸਾ ਚੜਿਆ, ਕਹਿੰਦਾ ਰਾਮ ਰਾਮ ਤਾਂ ਰੋਜ਼ ਹੀ ਸਾਨੂੰ ਉੱਥੇ ਕਹਿੰਦੇ ਨੇ, ਰੱਬ ਰਾਮ ਰਾਮ ਕਰਿਆ ਕਰੋ, ਹਰੇ ਰਾਮ ਹਰੇ ਕ੍ਰਿਸ਼ਨ, ਵੀ ਤੂੰ ਵੀ ਇਹੀ ਦੱਸਿਆ, ਮੈਨੂੰ ਐਡੀ ਦੂਰ ਆਉਣ ਦੀ ਕੀ ਲੋੜ ਸੀ? ਉਹ ਕਹਿੰਦਾ ਤੈਨੂੰ ਮੈਂ ਇਸ ਗੱਲ ਦਾ ਜਵਾਬ ਠਹਿਰ ਕੇ ਦਊਂਗਾ। ਮਹੀਨੇ ਕੁ ਬਾਅਦ ਉਹ ਸੰਤ ਰਾਜੇ ਦੇ ਦਰਬਾਰ 'ਚ ਗਏ, ਰਾਜਾ ਬੈਠਾ ਸੀ ਉੱਥੇ,
ਤੇ ਜਦੋਂ ਰਾਜੇ ਨੇ ਬੜੀ ਉਹਦੀ ਇੱਜ਼ਤ ਮਾਣ ਕੀਤੀ ਤੇ ਸੰਤ ਅੰਦਰ ਜਾਣ ਸਾਰੀ ਕਹਿੰਦੇ ਪੁਲਿਸ ਵਾਲਿਆਂ ਨੂੰ, ਕਹਿੰਦੇ ਜਿਹੜੇ ਉੱਥੇ ਸੰਤਰੀ ਸੀ, ਕਹਿੰਦੇ ਮੈਂ ਪੁਲਿਸ ਵਾਲਿਓ ਆ ਰਾਜੇ ਨੂੰ ਗ੍ਰਿਫਤਾਰ ਕਰੋ ਜਰਾ। ਸਾਰੇ ਪੁਲਿਸ ਵਾਲੇ ਹੱਸਣ ਲੱਗੇ, ਰਾਜਾ ਵੀ ਹੱਸਣ ਲੱਗ ਗਿਆ। ਉਹ ਫੇਰ ਸੰਤ ਕਹਿੰਦਾ ਮੈਂ ਤੁਹਾਨੂੰ ਕੀ ਨਾ, ਰਾਜੇ ਦੇ ਹੱਥਕੜੀਆਂ ਲਾ ਲਓ। ਰਾਜੇ ਨੂੰ ਆਇਆ ਗੁੱਸਾ ਵੀ ਇਹ ਬੇਵਕੂਫ ਸੰਤ ਕੀ ਕਰੀ ਜਾਂਦਾ। ਰਾਜਾ ਉੱਠ ਕੇ ਕਹਿੰਦਾ ਮੈਂ ਗੱਲ ਸੁਣੋ ਮੇਰੀ, ਔਰ ਸੰਤ ਨੂੰ ਫੜ ਲਓ। ਉਦੋਂ ਹੀ ਫੜ ਕੇ ਉਹਦੀਆਂ ਬਾਹਾਂ ਜੀਆਂ ਮਰੋੜਤੀਆਂ ਤੇ ਸੰਤ ਹੱਸ ਪਿਆ। ਕਹਿੰਦੇ ਰਾਜੇ ਨੂੰ, ਕਹਿੰਦਾ ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਗਿਆ? ਕਹਿੰਦਾ ਨਹੀਂ। ਕਹਿੰਦਾ ਤੂੰ ਮੈਨੂੰ ਪੁੱਛਿਆ ਸੀ ਨਾ ਵੀ ਰਾਮ ਰਾਮ ਕਰਤਾ ਸਾਰੇ ਹੀ ਕਹਿੰਦੇ ਨੇ ਤੇ ਉਹਦਾ ਕੀ ਫਾਇਦਾ? ਕਹਿੰਦਾ ਆਹ ਦੇਖ ਤੇ ਇਹੀ ਗੱਲ ਮੈਂ ਕੀ, ਗ੍ਰਿਫਤਾਰ ਕਰ ਲਓ ਰਾਜੇ ਨੂੰ, ਗ੍ਰਿਫਤਾਰ ਕਰ ਲਓ। ਕਿਸੇ ਨੇ ਨਹੀਂ ਕੀਤਾ ਕਿਉਂਕਿ ਮੈਂ ਕਿਹਾ ਸੀ, ਪਰ ਤੈਨੇ ਕਿਹਾ ਮੈਨੂੰ ਉਹਦੀ ਫੱਟ ਫੜ ਲਿਆ ਕਿਉਂਕਿ ਤੇਰੇ ਕੋਲੇ ਪਾਵਰ ਹੈ। ਇਸੇ ਤਰ੍ਹਾਂ ਹੀ ਸੰਤਾਂ ਕੋਲੇ ਜਿਹੜੇ ਪੂਰਨ ਸੰਤ ਹੁੰਦੇ ਨੇ ਉਹਨਾਂ ਕੋਲੇ ਪਾਵਰ ਹੁੰਦੀ ਆ। ਉਹ ਜੋ ਸਾਨੂੰ ਗੁਰੂ ਮੰਤਰ ਦਿੰਦੇ ਨੇ ਉਹਨਾਂ ਦੇ ਕਹੇ ਤੇ ਚੱਲਦੇ ਆ, ਉਹਦੇ ਨਾਲ ਸਾਡੀ ਅੰਦਰੋਂ ਵੀ ਤਰੱਕੀ ਹੁੰਦੀ ਹੈ। ਕਬੀਰ ਸਾਹਿਬ ਨੇ ਸਿਮਰਨ ਦੇ ਕਿਸ ਤਰ੍ਹਾਂ ਕਰਨਾ ਚਾਹੀਦਾ? ਕਬੀਰ ਸਾਹਿਬ ਨੇ ਕਿਹਾ ਸਿਮਰਨ ਸੁਰਤ ਲਗਾਏ ਕੇ ਮੁਖ ਤੇ ਕਛੂ ਨਾ ਬੋਲ, ਬਾਹਰ ਕੇ ਪਟ ਦੇਈ ਕੇ ਅੰਦਰ ਕੇ ਪਟ ਖੋਲ। ਜਦੋਂ ਤੁਸੀਂ ਅੱਖਾਂ ਮੀਚ ਕੇ ਧਿਆਨ ਨਾਲ, ਬੇਸ਼ੱਕ ਤੁਹਾਨੂੰ ਹਨੇਰਾ ਆਉਂਦਾ ਕੁਝ ਵੀ ਆਉਂਦਾ, ਜਦੋਂ ਤੁਸੀਂ ਆਪਣੇ ਗੁਰੂ ਦਾ ਤਸੱਬਰ ਮੱਥੇ ਤੇ ਲਿਆਉਣੇ ਹੋ ਤੇ ਮੂਹਰੋਂ ਬੋਲਣਾ ਬੰਦ ਕਰ ਦਿਓ ਤੇ ਇਸ ਕਰਕੇ ਤੁਸੀਂ ਅੰਦਰ ਦਾ ਜਿਹੜਾ ਪਰਦਾ ਉਹ ਖੋਲ ਲੈਂਦੇ ਹੋ। ਸੋ ਮੌਲਾਨਾ ਰੂਮੀ ਨੇ ਬੜੀ ਇੱਕ ਵਧੀਆ ਗੱਲ ਕਹੀ ਸੀਗੀ। ਉਹ ਕਹਿੰਦੇ ਕਲੋਜ਼ ਯੂਅਰ ਆਈਜ਼, ਅੱਖਾਂ ਬੰਦ ਕਰ ਲਓ, ਯੂਅਰ ਈਅਰਸ, ਕੰਨ ਵੀ ਬੰਦ ਕਰ ਲਓ, ਯੂਅਰ ਮਾਊਥ, ਮੂੰਹ ਵੀ ਬੰਦ ਕਰੋ, ਐਂਡ ਇਫ ਦੈਨ, ਇਹ ਤਿੰਨ ਚੀਜ਼ਾਂ ਬੰਦ ਕਰਕੇ ਅੱਖਾਂ ਕੰਨ ਤੇ ਮੂੰਹ ਬੰਦ ਕਰਕੇ ਜਦੋਂ ਤੁਸੀਂ ਧਿਆਨ ਧਰਦੇ ਹੋ, ਕਹਿੰਦਾ ਐਂਡ ਇਫ ਦੈਨ ਯੂ ਡੋਂਟ ਪਰਸੀਵ ਦਾ ਬਿਊਟੀ ਆਫ ਲਾਰਡ ਯੂ ਮੇ ਲਾਫ ਐਟ ਮੀ। ਕਹਿੰਦਾ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਤੁਸੀਂ ਜ਼ਰੂਰ ਉਸ ਸ਼ਕਤੀ ਨੂੰ ਅੰਦਰਲੇ ਨਜ਼ਾਰੇ ਦੇਖੋਗੇ। ਜੇ ਤੁਹਾਨੂੰ ਨਹੀਂ ਨਜ਼ਾਰੇ ਦਿਸਦੇ ਨਾ, ਤੁਸੀਂ ਬੇਸ਼ੱਕ ਕੋਈ ਵੀ ਬੰਦਾ ਝੂਠ ਬੋਲੇ, ਯੂ ਮੇ ਲਾਫ ਐਟ ਮੀ। ਸੋ we should sit for meditation with absolutely relaxed mind। ਜਦੋਂ ਟੈਨਸ਼ਨ ਹੋਵੇ, ਜਨਾਨੀ ਨੇ ਮੈਨੂੰ ਗਾਲਾਂ ਦਿੱਤੀਆਂ, ਘਰ ਵਾਲਾ ਮੇਰਾ ਕਹਿਣਾ ਨਹੀਂ ਹੁੰਦਾ, ਅੱਜ ਪ੍ਰਾਹੁਣਿਆਂ ਨੇ ਆਉਣਾ, ਉਹਦੇ ਨਾਲ ਮੈਂ ਇਹ ਕਰ ਲਿਆ, ਉਹਨੇ ਮੈਨੂੰ ਦਵਾਈ ਨਹੀਂ ਠੀਕ ਦਿੱਤੀ, ਡਾਕਟਰ ਮੈਨੂੰ ਗੁੱਸੇ ਨਾਲ ਬੋਲਿਆ, ਉਦੋਂ ਮੈਡੀਟੇਸ਼ਨ ਜਿਹੜੀ ਆ ਉਹ ਇੰਨੀ ਵਧੀਆ ਨਹੀਂ ਹੁੰਦੀ। ਹਮੇਸ਼ਾ ਰਿਲੈਕਸ ਹੋ ਕੇ ਮਾਲਕ ਤੇ ਛੱਡੋ ਕਿ ਮੈਨੂੰ ਜੋ ਕੁਝ ਵੀ ਦਿੱਤਾ ਮੈਂ ਵਧੀਆ ਅਵਸਥਾ 'ਚ ਆ, ਮੈਨੇ ਗੁੱਡ ਕੰਡੀਸ਼ਨ, ਮੇਰੇ ਹੱਥ ਪੈਰ ਲੱਤਾਂ ਬਾਹਾਂ ਹੈਗੇ, ਬੱਚੇ ਵਧੀਆ ਨੇ, ਜੋ ਵੀ ਨੇ। ਉੱਪਰ ਨਾ ਦੇਖੋ, ਥੱਲੇ ਨੂੰ ਦੇਖੋ ਤੇ ਤੁਸੀਂ ਖੁਸ਼ ਹੋ ਕੇ ਜਦੋਂ ਮੈਡੀਟੇਸ਼ਨ ਕਰਦੇ ਹੋ ਉਹਦਾ ਤੁਹਾਨੂੰ ਬੈਨੀਫਿਟ ਮਿਲਦਾ ਹੈ। ਤੇ ਦੂਸਰੀ ਗੱਲ ਮੈਂ ਮੈਡੀਟੇਸ਼ਨ ਦੇ ਵਿੱਚ ਰੱਖੋ, ਵੀ ਸ਼ੁਡ ਟਰਾਈ ਟੂ ਸਿਟ ਮੈਡੀਟੇਸ਼ਨ ਐਵਰੀ ਡੇ। ਇਹ ਨਹੀਂ ਹੈ ਵੀ ਇੱਕ ਦਿਨ ਕਰ ਲਿਆ, ਮਹੀਨੇ ਨੂੰ ਫੇਰ ਕਰ ਲਿਆ, ਫਿਰ ਉਹਦੇ ਨਾਲ ਨਾਗਾ ਪੈ ਜਾਂਦਾ। ਜਦੋਂ ਤੁਸੀਂ ਰੋਜ਼ ਪ੍ਰੈਕਟਿਸ ਕਰਦੇ ਹੋ, ਜਿਵੇਂ ਹਾਕੀ ਦਾ ਪਲੇਅਰ, ਜਿਮ ਵਾਲੇ ਰੋਜ਼ ਪ੍ਰੈਕਟਿਸ ਕਰਦੇ ਨੇ, ਉਹਦੇ ਨਾਲ ਹੈਲਥ ਗੁੱਡ ਰਹਿੰਦੀ ਹੈ। ਇਸੇ ਤਰ੍ਹਾਂ ਜਿਹੜੀ ਮੈਡੀਟੇਸ਼ਨ ਹੈ, ਯੂ ਸ਼ੁਡ ਟਰਾਈ ਟੂ ਸਿਟ ਮੈਡੀਟੇਸ਼ਨ ਐਵਰੀ ਡੇ ਬਿਕੋਜ਼ ਆਵਰ ਹਿਊਮਨ ਲਾਈਫ ਇਜ਼ ਗਿਵਨ ਟੂ ਅਸ ਫਾਰ ਦਿਸ ਪਰਪਸ। ਜਿਸ ਤਰ੍ਹਾਂ ਸਰੀਰ ਨੂੰ ਮਸਲਸ ਬਣਾਉਣੇ ਹੋਣ ਤਾਂ ਡੇਲੀ ਪ੍ਰੈਕਟਿਸ ਕਰਦੇ ਹਾਂ। ਜੇ ਕਬੱਡੀ ਦਾ ਪਲੇਅਰ, ਵਾਲੀਬਾਲ ਦਾ ਪਲੇਅਰ, ਹਾਕੀ ਦਾ ਪਲੇਅਰ ਬਣਦਾ, ਉਹ ਰੋਜ਼ਾਨਾ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰਦੇ ਨੇ। ਇਸੇ ਤਰ੍ਹਾਂ ਜੇ ਅਸੀਂ ਅੰਦਰਲੀ ਖੁਸ਼ੀ ਲੈਣੀ ਆ, ਅੰਦਰੋਂ ਖੁਸ਼ੀ ਲੱਭਣੀ ਹੈ, ਤਾਂ ਸਾਨੂੰ ਰੋਜ਼ ਮੈਡੀਟੇਸ਼ਨ ਕਰਨੀ ਚਾਹੀਦੀ ਹੈ। ਪਰ ਚਾਂਸ ਇਫ ਵੀ ਮਿਸ ਇਟ ਸਮਡੇ, ਕਈ ਵਾਰੀ ਮਜਬੂਰੀ ਹੁੰਦੀ ਹੈ, ਬਿਮਾਰ ਆ, ਠਮਾਰ ਆ, ਕਿਤੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀ ਤੇ ਜਾਣਾ ਪੈਂਦਾ। ਇਫ ਵੀ ਮਿਸ ਇਟ ਸਮਡੇ then try to make up this deficiency at other time। ਇਹ ਨਹੀਂ ਭੁੱਲ ਜਾਓ, ਜੇ ਹੋ ਗਿਆ ਸਵੇਰੇ ਤੁਹਾਡੇ ਕੋਲ ਪਾਠ ਨਹੀਂ ਹੋਇਆ, ਦੁਪਹਿਰੇ ਕਰ ਲਓ, ਰਾਤ ਨੂੰ ਕਰ ਲਓ, ਇੱਕ ਦਿਨ ਪੂਰਾ ਨਹੀਂ ਹੋਇਆ ਦੂਜੇ ਦਿਨ ਕਰ ਲਓ। ਨਾਗਾ ਨਾ ਪਾਓ। ਨਾਗਾ ਦਾ ਮਤਲਬ ਇਹ ਹੈ ਵੀ ਜੇ ਪੈ ਗਿਆ ਤਾਂ ਦੂਜੇ ਦਿਨ ਉਹ ਕਮੀ ਜਿਹੜੀ ਰਹਿ ਗਈ ਉਸ ਨੂੰ ਮੈਡੀਟੇਸ਼ਨ ਸਾਨੂੰ ਕਰਨਾ ਚਾਹੀਦਾ ਹੈ। ਤੇ ਇੱਕ ਹੋਰ ਇੰਪੋਰਟੈਂਟ ਮੈਂ ਗੱਲ ਦੱਸਣੀ ਚਾਹੁੰਦਾ ਮੈਡੀਟੇਸ਼ਨ ਦੇ ਬਾਰੇ, ਕਿ ਮੈਡੀਟੇਸ਼ਨ ਸ਼ੁੱਡ ਨਾਟ ਬੀ ਮਕੈਨੀਕਲ ਔਰ ਫਾਸਟ। ਜਿਵੇਂ ਆਪਾਂ ਬੜੀ ਫਾਸਟ ਏਕਮ ਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਗੁਣੀ ਸਾਹਿਬ ਗੁਰਪ੍ਰਸਾਦ ਨਾਮ ਜਪ, ਓਮ ਭੂਰਭੁਵः ਸਵः ਤਤ ਸਵਿਤੁਰਵਰੇण्यं ਭਰਗੋ ਦੇਵਸ ਧੀਮਹਿ ਜਿਉ ਜਨਾਮ ਪਰਸੋ ਦਿਆ, ਕਰੂੰ ਬੇਨਤੀ ਦੋ ਕਰ ਜੋਰੀ ਅਰਥ ਸੁਨੇ ਰਦਮ। ਇਸ ਤਰ੍ਹਾਂ ਜਿਹੜਾ ਫਾਸਟ ਕਰਦੇ ਨੇ ਇਹਦਾ ਕੋਈ ਫਾਇਦਾ ਨਹੀਂ ਦਾ। ਸੋ ਇਟ ਇਜ਼ ਅ ਸਲੋ ਐਂਡ ਸਟੱਡੀ ਵਿਨਸ ਦਾ ਰੇ। ਪਿਆਰ ਨਾਲ, ਸ਼ਰਧਾ ਨਾਲ ਸਲੋ ਅੱਖਰਾਂ ਦਾ ਜਾਪ ਕਰੋ, ਸਿਮਰਨ ਕਰੋ, ਉਹਦਾ ਫਾਇਦਾ ਹੁੰਦਾ ਹੈ। ਤੇ ਅਗਲੀ ਗੱਲ ਇਹਦੇ ਵਿੱਚ ਮੈਡੀਟੇਸ਼ਨ ਦੇ ਵਿੱਚ ਇਹ ਖਿਆਲ ਰੱਖਣਾ, ਵੀ ਹੈਵ ਟੂ ਬਿਲਡ ਦ ਐਟਮੋਸਫੀਅਰ ਆਫ ਮੈਡੀਟੇਸ਼ਨ ਅਰਾਊਂਡ ਅਸ। ਜੇ ਬਾਹਰ ਤੁਸੀਂ ਬੈਠੇ ਹੋ ਚੌਂਕੜੀ ਮਾਰ ਕੇ, ਬਾਹਰ ਕੁਲਦੀਪ ਮਾਨਕ ਦੇ ਗਾਣੇ ਲੱਗੇ ਨੇ, ਜਾਂ ਥੱਲੇ ਤੁਹਾਡੇ ਘਰ ਦੇ ਹਸਬੈਂਡ ਵਾਈਫ ਦੇ ਭਾਂਡੇ ਖੜਕਦੇ ਨੇ, ਤੇ ਫਿਰ ਉਹ ਕੰਨਾਂ 'ਚ ਆਵਾਜ਼ਾਂ ਹੋ ਪੈਣਗੀਆਂ। ਸੋ ਇਸ ਕਰਕੇ ਕੋਸ਼ਿਸ਼ ਕਰੋ ਜਿੱਥੇ ਕਾਮ ਹੋਵੇ, ਹਨੇਰਾ ਹੋਵੇ, ਖੁੰਝੇ 'ਚ ਬੈਠੋ, ਕਿੱਥੇ ਬੈਠੋ। ਜਦੋਂ ਅਸੀਂ ਮੰਦਿਰ, ਗੁਰਦੁਆਰੇ, ਕਿਤੇ ਹੋਰ ਆਸ਼ਰਮ ਦੇ ਵਿੱਚ ਜਾਂਦੇ ਹਾਂ, ਕਿਉਂਕਿ ਉੱਥੇ ਟੱਲੀਆਂ ਵੀ ਵੱਜਦੀਆਂ, ਕੀਰਤਨ ਜਿਹੜੀਆਂ ਕਿ ਅੰਦਰਲੀਆਂ ਹੁੰਦੀਆਂ, ਤੇ ਇੱਥੇ ਨਕਲਾਂ ਨੇ, ਪਰ ਅੰਦਰਲੀਆਂ ਜਿਹੜੀਆਂ ਚਿੜੀ ਦੀਆਂ ਆਵਾਜ਼ਾਂ ਆਉਂਦੀਆਂ, ਘੰਟੀ ਦੀ ਆਵਾਜ਼ ਆਉਂਦੀਆਂ, ਸ਼ੰਖ ਦੀਆਂ ਆਵਾਜ਼ਾਂ ਆਉਂਦੀਆਂ, ਉਹ ਅੰਦਰ ਹੁੰਦੀਆਂ, ਪਰ ਇਹ ਬਾਹਰੋਂ ਵੀ ਉਹਦੀ ਨਕਲ ਬਣਾਈ। ਉਹਦੇ ਨਾਲ ਸਾਨੂੰ ਦੇਖੋ ਨਾ, ਗੁਰਦੁਆਰਾ, ਮੰਦਿਰ ਸਾਹਿਬ 'ਚ, ਆਸ਼ਰਮ 'ਚ, ਡੇਰੇ 'ਚ ਜਾਂਦੇ ਹਾਂ, ਉੱਥੇ ਜਦੋਂ ਭਜਨ ਸਿਮਰਨ ਚੱਲਦਾ, ਤੁਹਾਡਾ ਆਟੋਮੈਟਿਕਲੀ ਤੁਹਾਡਾ ਧਿਆਨ ਲੱਗਦਾ। ਸੋ ਇਸ ਕਰਕੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਮੈਡੀਟੇਸ਼ਨ ਦੇ ਲਈ ਜਿਹੜਾ ਹੈ ਐਟਮੋਸਫੀਅਰ ਬਣਾਓ। The real meditation is to touch with the divine sound।
ਸਿਮਰਨ ਕਰਨ ਤੋਂ ਬਾਅਦ ਜੋ ਤੁਸੀਂ ਧਿਆਨ ਨਾਲ ਜਾਂਦੇ ਹੋ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਧਿਆਨ ਦੇ ਵਿੱਚ ਡਿਵਾਈਨ ਸਾਊਂਡ ਸੁਣੀਏ, ਆ ਰਹੀ ਧੁਰ ਸੇ ਸਦਾ ਤੇਰੇ ਬੁਲਾਣੇ ਕੇ ਲਈ। ਕੋਸ਼ਿਸ਼ ਕਰਨਾ ਸਾਡਾ ਫਰਜ਼ ਹੈ। ਇੱਕ ਦਿਨ ਹੀ ਨਹੀਂ ਅਸੀਂ ਆਲਮ ਫਾਜ਼ਲ ਬਣ ਸਕਦੇ, ਇੱਕ ਦਿਨ ਨਹੀਂ ਅਸੀਂ ਡਾਕਟਰ ਬਣ ਸਕਦੇ, ਇੱਕ ਦਿਨ ਨਹੀਂ ਪ੍ਰੋਫੈਸਰ ਬਣ ਸਕਦੇ, ਇੱਕ ਦਿਨ ਨਹੀਂ ਅਸੀਂ IT ਗਾਈ ਬਣ ਸਕਦੇ, ਇੱਕ ਦਿਨ ਨਹੀਂ ਅਸੀਂ MA PhD ਕਰ ਸਕਦੇ। ਉਹਦੇ ਲਈ ਸਾਨੂੰ ਕੋਸ਼ਿਸ਼ ਸਲੋ ਐਂਡ ਸਟੱਡੀ ਕਰਦੀ ਰਹਿਣੀ ਪੈਂਦੀ ਹੈ ਤੇ ਇੱਕ ਦਿਨ ਅਸੀਂ ਹਮ ਹੋਂਗੇ ਕਾਮਯਾਬ ਇੱਕ ਦਿਨ, ਉਸ ਦਿਨ ਫਿਰ ਸਾਨੂੰ ਅੰਦਰੋਂ ਖੁਸ਼ੀ ਵੀ ਮਿਲ ਜੂਗੀ। ਸੋ ਇਸ ਕਰਕੇ ਕਿਹਾ ਜਾਂਦਾ ਹੈ ਕਿ ਦੇयर इज नो ਸਬਸਟੀਟਿਊਸ਼ਨ ਆਫ ਫਾਰ ਮੈਡੀਟੇਸ਼ਨ। ਜੇ ਕਹੀਏ ਵੀ ਮੈਡੀਟੇਸ਼ਨ ਨਹੀਂ, ਮੈਂ ਸੇਵਾ ਕਰ ਲੈਣਾ, ਮੈਂ ਨਿਆਣਿਆਂ ਨੂੰ ਪਾਲ ਲੈਣਾ, ਮੈਂ ਫਲਾਣੇ ਹਸਪਤਾਲ ਜਾਣਾ, ਉਹ ਵਧੀਆ ਗੱਲਾਂ ਨੇ, ਸਾਰੀਆਂ ਕਰਨੀਆਂ ਚਾਹੀਦੀਆਂ। ਦੇਖੋ ਸਾਡੇ ਬਾਹਰ ਸਟੂਡੀਓ ਦੇ ਵਿੱਚ ਮੇਰੇ ਕੋਲ 100-150 ਬੱਚੇ, ਜਵਾਨ ਬੁੱਢੇ ਮੈਰਿਡ ਬੰਦੇ ਨੇ, ਉਹ ਪਾਕਿਸਤਾਨ ਵਿੱਚ ਫਲੱਡ ਆਇਆ, ਉਹਦੇ ਲਈ ਡੱਬੇ ਆ ਜਹਾਜ਼ 'ਚ ਜਾਣੇ ਨੇ, ਉਹਦੇ ਵਿੱਚ ਫੂਡ ਹੈ, ਦਵਾਈਆਂ ਨੇ, ਜੋ ਕੁਝ ਵੀ ਆ ਉਹ ਪੈਕ ਕਰ ਰਹੇ ਨੇ। ਇਹਨਾਂ ਨੂੰ ਕਿਸੇ ਨੇ ਪੰਜੀ ਨਹੀਂ ਦੇਣੀ, ਆਪਦਾ ਫੂਡ ਲਿਆਏ ਨੇ, ਪੀਜ਼ਾ ਲਿਆਏ ਨੇ, ਮੇਰੇ ਹੁਣ ਸਟੂਡੀਓ ਦੇ ਇੱਧਰ ਉੱਧਰ ਨਿਕਲਦੇ ਨੇ, ਮੈਂ ਦੇਖ ਰਿਹਾ। ਤੇ ਇਹ ਸਾਰੀ ਵਲੰਟੀਅਰ ਸੇਵਾ ਵਧੀਆ, ਬਟ देयर इज नो सब्सटीट्यूट फॉर मेडिटेशन। मेडिटेशन ने अपना काम करना है, इन्हें अपना काम करना है, इन्हें भी फायदा करना है, पर मेडिटेशन ने जो फायदा करना है वो कोई होर चीज नहीं कर सकती। सॉक्रेटिस ने की क्या सी, नो दाई सेल्फ, अपने आप नू पहचानो। सेल्फ रियलाइजेशन इज एसेंशियल बिफोर गॉड रियलाइजेशन। ये गल दी पक्के तौर पर विश्वास कर लो कि जे परमात्मा नू मिलना है, परमात्मा मिलदा ही नहीं तुहानू। परमात्मा उदों मिलूगा जदों तुसीं अपने अंदर सैल्फ दी आत्मा दे बारे ज्ञान पैदा कर लिया। जो आत्मा दे बारे ज्ञान पैदा कर लिया फिर पता लगू भी आत्मा तां आत्म अंश राम दी, कि आत्मा जिहड़ी जिहदा सानू ज्ञान प्राप्त होया इहदा असल च परमात्मा ही सी, फिर सानू ज्ञान होएगा। अनलैस वी नो हू वी आर, हाउ कैन वी नो हू गॉड इज। जिन्ना चਿਰ सानू नहीं पता लगता भी मैं की हाँ, कित्थों आया, किवें आया, की परपज है, उदों बाद उन्ना चिर तक परमात्मा जो सानू पता लगे साडा परपज की है, कि ਅਸੀਂ ਜਿਹੜੇ ਛਾਲਾਂ ਮਾਰਦੇ ਫਿਰਦੇ ਆ, ਟੱਪਦੇ ਫਿਰਦੇ ਆ, ਜਾਂ ਮੌਤ ਤੋਂ ਬਾਅਦ ਅਸੀਂ ਕਿੱਥੇ ਜਾਣਾ, ਤੇ ਉਹ ਜਿੰਨਾ ਚਿਰ ਸਾਨੂੰ ਆਪਣਾ ਗਿਆਨ ਨਹੀਂ ਹੁੰਦਾ ਉਨਾ ਚਿਰ ਤੱਕ ਰੱਬ ਦਾ ਗਿਆਨ ਨਹੀਂ ਹੁੰਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਮੈਡੀਟੇਸ਼ਨ ਕਰਦੇ ਰਹੋ, ਪਰ ਇਹ ਹੈ ਜੇ ਇੱਕ ਦੇਸੀ ਤਰੀਕੇ ਨਾਲ ਮੈਂ, ਜੇ ਤੁਸੀਂ ਮੈਨੂੰ ਆਪਣਾ ਪੁੱਛੋ, ਮੈਡੀਟੇਸ਼ਨ ਜੇ ਕਹਿਣਗੇ ਵੀ ਮੇਥੋਂ ਦਾ ਬੈਠਿਆ ਨਹੀਂ ਜਾਂਦਾ, ਸਿੱਧਾ ਹੀ ਗੋਡੇ ਨਹੀਂ ਹੁੰਦੇ, ਚੌਂਕੜੀ ਨਹੀਂ ਵੱਜਦੀ, ਕੋਈ ਮੈਂ ਕਹਿੰਦਾ ਕੱਖ ਨਹੀਂ ਵੱਜਦੀ, ਕੋਈ ਗੱਲ ਨਹੀਂ, ਵਰੀ ਨਾ ਕਰੋ, ਟਰਾਈ ਦਾ ਕਰੀ ਚਲੋ, ਸਕੂਲ ਤਾਂ ਜਾਓ, ਕੁਰਸੀ ਤੇ ਨਹੀਂ ਬੈਠਦੇ, ਵਾਸੀਆਂ ਆਉਂਦੀਆਂ, ਝੂਟੇ ਆਉਂਦੇ ਨੇ, ਨੀਂਦ ਆਉਂਦੀ ਹੈ, ਆਈ ਜਾਂਦੇ ਹੋ, ਜਾਓ ਤਾਂ ਸਹੀ, ਹੌਲੀ ਹੌਲੀ ਜਾਓਗੇ, ਕੰਮ ਵਧੂਗਾ, ਪ੍ਰੈਕਟ ਹੌਲੀ ਤੁਸੀਂ ਆਪਣੀ ਮੰਜ਼ਿਲ ਤੇ ਵੀ ਪਹੁੰਚ ਜਾਓਗੇ। ਕੋਸ਼ਿਸ਼ ਕਰੋ ਕਿ ਸਵੇਰੇ ਉੱਠ ਕੇ 2 ਵਜੇ 3 ਵਜੇ 4 ਵਜੇ 5 ਵਜੇ 6 ਵਜੇ ਜਦੋਂ ਵੀ ਤੁਹਾਨੂੰ ਜਾਗ ਆਉਂਦੀ ਹੈ, ਇਹ ਦੁਨੀਆ ਦੇ ਤਾਂ ਭਾਈ ਸਾਹਿਬ ਕੰਮ ਚੱਲੀ ਜਾਣੇ ਨੇ, ਇਹ ਦੁਕਾਨਦਾਰੀਆਂ ਤਾਂ ਚੱਲੀ ਜਾਣੀਆਂ ਨੇ, ਇਹ ਨੌਕਰੀਆਂ ਤਾਂ ਚੱਲੀ ਜਾਣੀਆਂ ਨੇ। ਜਿਹਦੇ ਵੀ ਟਾਈਮ ਹੈ ਸਵੇਰੇ ਉੱਠ ਕੇ, ਜੇ ਤੁਹਾਨੂੰ ਟਾਈਮ ਹੁੰਦਾ ਤਾਂ ਚੁੱਪ ਕਰਕੇ, ਗੋਡੇ ਸਿੱਧੇ ਹੁੰਦੇ ਨੇ, ਵਿੰਗੇ ਹੁੰਦੇ ਨੇ, ਜੇ ਨੀਂਦ ਆਉਂਦੀ ਹੈ ਛਿੱਟੇ ਮਾਰ ਲਓ, ਨਹੀਂ ਆਉਂਦੀ ਹੈ ਤਾਂ ਵੀ ਕੋਈ ਗੱਲ ਨਹੀਂ, ਮੈਂ ਹੁਣ ਇੰਨੀਆਂ ਬਰੀਕੀਆਂ 'ਚ ਨਹੀਂ ਪੈਂਦਾ, ਬਸ ਕੋਸ਼ਿਸ਼ ਨਹੀਂ ਛੱਡਣੀ। ਜਦੋਂ ਕੋਸ਼ਿਸ਼ ਨਹੀਂ ਛੱਡਾਂਗੇ ਤੇ ਫਿਰ ਤੁਸੀਂ ਕਾਮਯਾਬੀ ਦੇ ਅਗਰਸਰ ਹੋ ਜਾਂਦੇ ਹੋ, ਅੱਗੇ ਵਧ ਰਹੇ ਹੋ, ਭਾਵੇਂ ਤੁਹਾਨੂੰ ਪਤਾ ਨਹੀਂ ਹੁੰਦਾ। ਜਿਸ ਤਰ੍ਹਾਂ ਬੱਚਾ ਜਿਹੜਾ ਹੈ ਨਾ, ਉਹ ਜਦੋਂ ਆਪਾਂ ਦੇਖਿਆ ਛੋਟੇ ਬੱਚੇ ਨੂੰ ਸਾਈਕਲ ਸਿਖਾਉਣੇ ਆਪਾਂ, ਉਹਦੇ ਹੁਣ ਪਹੀਏ ਜੇ ਲੱਗੇ ਨੂੰ, ਇੱਧਰ ਹੁੰਦਾ ਉਧਰ ਦਾ ਬੈਲੈਂਸ ਨਹੀਂ ਕਰ ਸਕਦਾ, ਮਾਂ-ਬਾਪ ਪਿੱਛੇ ਹੱਥ ਰੱਖਦੇ ਨੇ, ਬੱਚੇ ਨੂੰ ਪਤਾ, ਬੱਚਾ ਸੋਚਦਾ ਕਿ ਮੈਂ ਆਪਣੇ ਹਿਸਾਬ ਨਾਲ ਲੱਗਿਆ, ਪਿੱਛੇ ਉਹਦਾ ਹੱਥ ਹੁੰਦਾ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਉਹਦੀ ਭਗਤੀ ਕਰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਿਮਰਨ ਦੇ ਵਿੱਚ ਇਹ ਵੀ ਗੱਲ ਹੈ, 1 ਮਿੰਟ 'ਚ ਮੈਂ ਗੱਲ ਮੁਕਾਉਣੀ। ਸਿਮਰਨ ਹੁਣ ਕਿਉਂਕਿ ਮੈਂ ਤਾਂ ਟਾਈਮ ਦੇ ਵਿੱਚ ਕਈ ਵੀ ਗੜਬੜ ਹੋ ਜਾਂਦੀ ਹੈ ਵੀ ਕਿੱਥੋਂ ਸ਼ੁਰੂ ਕਰੀਏ, ਕਿੱਥੇ ਖਤਮ ਕਰੀਏ। ਸਿਮਰਨ ਕੁਝ ਲੋਕ ਜਿਹੜੇ ਨੇ ਬੋਲ ਕੇ ਕਰਦੇ ਨੇ, ਕੁਝ ਕੰਠ ਨਾਲ ਕਰਦੇ ਨੇ, ਕੁਝ ਧਿਆਨ ਲਾ ਕੇ ਕਰਦੇ ਨੇ। ਮੈਂ ਕਹਿੰਦਾ ਸਾਰੇ ਹੀ ਵਧੀਆ ਨੇ। ਹੁਣ ਆਪਾਂ ਬਹੁਤ ਵੱਡੇ ਸੰਤ ਤਾਂ ਬਣੇ ਨਹੀਂ, ਦੁਨੀਆਦਾਰੀ ਹੈ, ਜਿਸ ਤਰ੍ਹਾਂ ਵੀ ਹੁੰਦਾ ਸਿਮਰਨ ਕਰੋ, ਪਰ ਇੱਕ ਖਿਆਲ ਰੱਖੋ ਕਿ ਹੌਲੀ ਸਿਮਰਨ ਨੂੰ ਜੋ ਤੁਸੀਂ ਵਧਾਓਗੇ ਤਾਂ ਥੋੜਾ ਜਿਹਾ ਧਿਆਨ ਵੀ ਆਪਣੇ ਮੱਥੇ ਤੇ ਲਿਆਓ। ਵੈਸੇ ਜਿਹੜਾ ਮਾਲਾ ਲੋਕ ਫੇਰਦੇ ਨੇ 108 ਮਣ ਕੇ ਹੁੰਦੇ ਨੇ, ਤੇ ਜਿਹੜੇ ਮੁਸਲਿਮ ਹੁੰਦੇ ਨੇ ਭਾਈਚਾਰੇ ਦੇ ਮੇਰੇ ਖਿਆਲ 34 ਹੁੰਦੇ ਨੇ ਸ਼ਾਇਦ, ਇਫ ਆਮ ਨਾਟ ਰੌਂਗ। ਸੋ ਉਹ ਵੀ ਮਣ ਕੇ ਫੇਰਦੇ ਨੇ। ਉਦੋਂ ਮਣ ਕੇ ਜਿਹੜੇ ਪ੍ਰੈਕਟੀਕਲ ਕਿ ਜਦੋਂ ਅਸੀਂ ਉਂਗਲੀ ਨਾਲ ਮਣ ਕੇ ਫੇਰੀ ਜਾਂਦੇ ਹਾਂ, ਸਾਡਾ ਧਿਆਨ ਹੁੰਦਾ ਵੀ ਕਦੋਂ ਮਾਲਾ ਮੁੱਕੂਗੀ ਫੇਰ ਅਸੀਂ ਪਲਟਣਾ ਇਹਦਾ। ਸੋ ਮਾਲਾ ਤਾਂ ਫੇਰੀ ਜਾਂਦੇ ਹਾਂ, ਪਰ ਸਾਡਾ ਧਿਆਨ ਕਿਤੇ ਪਾਸੇ ਹੋਰ ਹੁੰਦਾ। ਸੋ ਧਿਆਨ ਦੇ ਨਾਲ, ਸੱਚੇ ਸ਼ਰਧਾ ਦੇ ਨਾਲ ਰੱਬ ਕੋਲੋਂ ਮਾਫੀ ਮੰਗ ਕੇ ਪਹਿਲਾਂ ਤਾਂ ਸ਼ੁਰੂ ਕਰੋ ਵੀ ਸੱਚੇ ਪਾਤਸ਼ਾਹ, ਹੇ ਸਤਿਗੁਰੂ ਜੀ, ਵੀ ਜਿੰਨਾ ਸਾਡੇ ਕੋਲ, ਸਾਡੀ ਕੀ ਤਾਕਤ ਹੈ, ਬੰਦੇ ਦੀ ਔਕਾਤ ਕੀ ਹੈ? ਸਾਡੀ ਔਕਾਤ ਕੁਛ ਨਹੀਂ ਹੈ। ਜੇ ਅਸੀਂ ਇਲੈਕਸ਼ਨ ਵੀ ਲੜ ਰਹੇ ਹਾਂ, MP ਲੜ ਰਹੇ ਹਾਂ, ਅਸੀਂ ਸੋਚਦੇ ਹਾਂ ਵੀ ਲਓ ਜੀ ਹੁਣ PP ਸਾਹਿਬ ਜਿੱਤ ਗਏ ਕੰਜ਼ਰਵੇਟਿਵ ਦੇ, ਤੇ ਅਗਲੇ ਸਾਲ ਪ੍ਰਾਈਮ ਮਿਨਿਸਟਰ ਬਣ ਜਾਣੇ, ਜੇ ਮੈਨੂੰ ਟਿਕਟ ਮਿਲ ਗਈ ਤਾਂ ਮੈਂ ਵੀ MP ਬਣ ਜੂ। ਭੁਲੇਖਾ ਹੈ, ਉਹਦੇ ਹੱਥ 'ਚ ਹੈ, ਉਹ ਸਭ ਕੁਝ ਕਰਦਾ ਹੈ। ਹਾਥੀ ਕੇ ਪਾँव में सबका पाँव।
ਜਦੋਂ ਅਸੀਂ ਪਰਮਾਤਮਾ ਦੇ ਲੜ ਲੱਗ ਜਾਂਦੇ ਹਾਂ, ਜੇ ਅਸੀਂ ਆਪਣੇ ਫਾਦਰ ਦਾ ਦੁਨਿਆਵੀ ਫਾਦਰ ਦੇ ਨਾਲ ਸਿੰਸੈਰਿਟੀ ਦੇ ਨਾਲ ਉਹਦੀ ਇੱਜ਼ਤ ਮਾਨ ਕਰਦੇ ਹਾਂ, ਸਾਡੇ ਫਿਕਰ ਘੱਟ ਹੁੰਦੇ ਨੇ, ਸਾਡੇ ਫਾਦਰ ਨੂੰ ਪਤਾ ਕੀ ਦੇ ਨੇ। ਇਸੇ ਤਰ੍ਹਾਂ ਜਦੋਂ ਅਸੀਂ ਸਵੇਰੇ ਸ਼ਾਮ ਮੈਡੀਟੇਸ਼ਨ ਕਰਦੇ ਹਾਂ, ਪਰਮਾਤਮਾ ਜਦੋਂ ਚਾਹੇ MP ਕੀ, ਤੁਹਾਨੂੰ ਪ੍ਰਾਈਮ ਮਿਨਿਸਟਰ ਵੀ ਕੀ, ਅਮਰੀਕਾ ਦੇ ਪ੍ਰਾਈਮ ਮਿਨਿਸਟਰ ਤੋਂ ਵੀ ਵੱਡਾ ਬਣਾ ਸਕਦਾ ਜਦੋਂ ਚਾਹੁੰਦੇ ਨੇ। ਆਪਾਂ ਦੇਖੇ ਹੀ ਨੇ, ਘਰ ਦਾ ਕਈ ਵਾਰੀ ਕੱਖ ਨਹੀਂ ਹੁੰਦਾ ਤੇ ਜਦੋਂ ਉਹਦੀ ਰਹਿਮਤ ਹੁੰਦੀ ਹੈ ਬੰਦਾ ਕਿਤੇ ਦੀ ਕਿਤੇ ਪਹੁੰਚ ਜਾਂਦਾ। ਸੋ ਉਹਦੇ ਨਾਲ ਜਿਵੇਂ ਡਾਕਟਰ ਗੋਇਲ ਨੇ ਦੱਸਿਆ ਸੀਗਾ ਕਿ ਸਾਰੀਆਂ ਦਵਾਈਆਂ ਲਓ, ਸਭ ਕੁਝ ਕਰੋ, ਪਰ ਮੈਡੀਟੇਸ਼ਨ ਪਾਠ ਵੀ ਜ਼ਰੂਰ ਕਰੋ। ਪਾਠ ਜਿਹੜੇ ਹੈਗੇ ਨਾ, ਦੈਟ ਇਜ਼ ਵੈਰੀ ਇੰਪੋਰਟੈਂਟ, ਕਿਉਂਕਿ ਮੈਂ ਇਹ ਕੱਲੀਆਂ ਕਿਤਾਬਾਂ 'ਚ ਨਹੀਂ ਪੜ੍ਹਿਆ, ਮੈਂ ਜਾਤੀ ਤੌਰ ਤੇ ਵੀ ਦੱਸ ਸਕਦਾ ਕਿ ਜਿਹੜੀ ਖੁਸ਼ੀ ਹੈ ਨਾ, ਤੁਸੀਂ ਜਿੰਨੀਆਂ ਮਰਜ਼ੀ, ਉਹਦੇ ਕੋਲ ਇੰਨੀ ਤਾਕਤ ਹੈ ਅੰਦਰ, ਜੋ ਤੁਸੀਂ ਪਾਠ ਕਰਦੇ ਹੋ ਇੰਨੀ ਤਾਕਤ ਹੈ, ਤੁਹਾਡੇ ਮੂੰਹ 'ਚੋਂ ਕੋਈ ਸ਼ਬਦ ਨਿਕਲਦਾ ਨਾ ਵੀ ਤੂੰ ਆਹ ਹੋ ਜੇ, ਮਾੜਾ ਨਹੀਂ ਚੰਗਾ, ਵੀ ਆਹ ਫਲਾਣੀ ਤਰੀਕ ਨੂੰ ਹੋਊਗਾ, ਇਹਨੇ ਫਲਾਣੀ ਤਰੀਕ ਨੂੰ ਇੱਥੇ ਜਾਣਾ, ਅਸੀਂ ਇੱਥੇ ਜਾਵਾਂਗੇ, ਤੁਸੀਂ ਦੇਖ ਲਓ ਪੂਰੀ ਹੋ ਜਾਂਦੀ ਹੈ ਮੂੰਹ 'ਚੋਂ ਨਿਕਲੀ ਗੱਲ। ਤੇ ਇਸ ਕਰਕੇ ਉਹ ਕਿਉਂ ਹੁੰਦੀ ਹੈ? ਕਿਉਂਕਿ ਮਾਲਕ ਨੂੰ ਪਤਾ ਹੁੰਦਾ, ਪਰਮਾਤਮਾ ਨੂੰ ਪਤਾ ਹੁੰਦਾ ਕਿ ਮੇਰਾ ਇਹ ਬੱਚਾ ਹੈ, ਮੇਰਾ ਸਵੇਰੇ ਸ਼ਾਮ ਪਾਠ ਕਰਦਾ, ਮੇਰੇ ਨਾਲ ਸਿੰਸੀਅਰ ਲੱਗਿਆ, ਸੋ ਇਹਨੇ ਗੱਲ ਕੀ, ਇਹਦੀ ਲਾਜ ਰੱਖੀ, ਉਹ ਗੱਲ ਪੂਰੀ ਹੋ ਜਾਂਦੀ ਹੈ, ਹੋਰ ਤਾਂ ਕੋਈ ਗੱਲ ਨਹੀਂ। ਸੋ ਇਸ ਕਰਕੇ ਆਪਾਂ ਨੂੰ ਲੜਾਈ ਝਗੜੇ ਛੱਡ ਕੇ, ਨਿੰਦਿਆ ਚੁਗਲੀ ਛੱਡ ਕੇ, ਜਿਹੜੀ ਹੈਗੀ ਦੁਨੀਆ ਦੇ ਰੰਗ ਸੈਰ ਤਮਾਸ਼ਿਆਂ ਨਾਲ, ਜਿਹੜੀ ਸ਼ਰਾਬਾਂ ਪੀ ਕੇ ਆਨੰਦ ਆਉਂਦਾ ਨਾ, ਰਾਤ ਨੂੰ ਉਹਦਾ ਖੇੜਾ ਛੱਡ ਦਿਓ, ਬਿਮਾਰੀਆਂ ਲੱਗਦੀਆਂ, ਫਿਰ ਝਾਕਦੀਆਂ ਥਾਂ ਖੜਾ ਨਹੀਂ ਹੋਇਆ, ਪਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਲੇਟਿਆ ਨਹੀਂ ਜਾਂਦਾ, ਲੱਤਾਂ ਕੰਬਦੀਆਂ ਨੇ, ਹਸਪਤਾਲ 'ਚ ਜਾ ਕੇ ਨਾਲੀਆਂ ਲੱਗਦੀਆਂ। ਉਹਦੇ ਨਾਲ ਚੰਗੀ ਗੱਲ ਆ ਪਹਿਲਾਂ ਹੀ ਮਰਨਾ ਤਾਂ ਸਾਰਿਆਂ ਨੇ, ਕੋਈ ਸ਼ੱਕ ਨਹੀਂ। ਕਈ ਬੰਦੇ ਕਹਿੰਦੇ ਮਰਨਾ ਤਾਂ ਹੈਗਾ ਹੀ ਹੈ ਜੀ, ਫਿਰ ਕੀ ਐਸ਼ ਕਿਉਂ ਨਾ ਕਰੀਏ, ਮਰਨਾ ਪਰ ਚੰਗੇ ਤਰੀਕੇ ਨਾਲ ਮਰੋ। ਹਸਪਤਾਲ 'ਚ ਨਾਲੀਆਂ ਲੱਗੀਆਂ ਹੁੰਦੀਆਂ, ਹਾਏ ਕਰਦੇ ਆ, ਉਹਦੇ ਨਾਲ ਤਾਂ ਚੰਗੀ ਗੱਲ ਆ ਕਿ ਚੰਗੀ ਮੌਤ ਆ ਕੇ ਮਰੇ ਬੰਦਾ। ਚੰਗੀ ਮੌਤ ਮਰਨੀ ਚਾਹੀਦੀ ਹੈ, ਘਰਦਿਆਂ ਨੂੰ ਵੀ ਨਾ ਦੁੱਖ ਹੋਵੇ, ਕਿਸੇ ਨੂੰ ਵੀ ਨਾ ਦੁੱਖ ਹੋਵੇ। ਸੋ ਆਪਣੀ ਲਾਈਫ ਵਧੀਆ ਕਰੋ, ਉਹ ਲਾਈਫ ਤਾਂ ਹੀ ਵਧੀਆ ਹੋਊਗੀ। ਦੁਨੀਆ ਦੇ ਕੰਮਕਾਰ ਕਰੋ, ਹੇਰਾ ਫੇਰੀਆਂ ਛੱਡੋ, ਤੇ ਅੰਦਰ ਜਿਹੜਾ ਹੈਗਾ ਸਿਮਰਨ ਵੀ ਕਰੋ, ਧਿਆਨ ਵੀ ਕਰੋ, ਤੇ ਧਿਆਨ ਕਰਦੇ ਕਰਦੇ ਅੰਦਰਲੀ ਧੁਨ ਵੀ ਸੁਣੋ। ਜਦੋਂ ਆਪਾਂ ਜਿਹੀ ਗੱਲ ਸੁਣਦੇ ਆ, ਫਿਰ ਤੁਸੀਂ ਦੇਖ ਲਓ, ਸੁਣ ਕੇ ਦੇਖ ਲਓ, ਮੈਨੂੰ ਇੰਨਾ ਨਹੀਂ ਪਤਾ, ਤੁਸੀਂ ਮਿਹਨਤ ਕਰੋ। ਮੈਂ ਤੁਹਾਨੂੰ 2 ਚੀਜ਼ਾਂ ਦਾਅਵੇ ਨਾ ਕਹਿਣਾ, ਮਿਹਨਤ ਕਰੀ ਚਲੋ, ਇੱਕ ਦਿਨ ਪਰਦਾ ਜ਼ਰੂਰ ਖੁੱਲੂਗਾ, ਡੈਫੀਨੇਟਲੀ ਖੁੱਲੂਗਾ, ਨੋ ਮੈਟਰ। ਤੁਸੀਂ ਕਿਸੇ ਸੰਤ ਕੋਲੋਂ ਜਾਂਦੇ ਹੋ, ਕਈ ਵਾਰੀ ਸੰਤ ਇਹ ਵੀ ਹੁੰਦਾ, ਸੰਤ ਵੀ ਨਕਲੀ ਹੋ ਜਾਂਦੇ ਨੇ, ਪਰ ਜੇ ਮੰਤਰ ਦੇਤਾ ਰੱਬ ਨੇ ਆਪੀ ਲਾਜ ਰੱਖਣੀ ਹੈ ਸਾਡੀ। ਤੁਸੀਂ ਕਰੀ ਚਲੋ, ਮੰਤਰ ਕਰੀ ਚਲੋ, ਡਜਨ ਮੈਟਰ ਕੀ ਕਹਿੰਦੇ ਨੇ। ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਚਾਹੇ ਮੰਦਿਰ ਜਾਓ, ਗੁਰਦੁਆਰੇ ਜਾਓ, ਜਿੱਥੇ ਮਰਜ਼ੀ ਜਾਓ, ਆਪਣਾ ਪਾਠ ਕਰੋ, ਪਾਠ ਕਰੀ ਚਲੋ। ਪਰਮਾਤਮਾ ਦੇ ਕੋਲ ਬਹੁਤ ਵੱਡੀ ਤਾਕਤ ਹੈ, ਉਹ ਆਪਣੇ ਆਪ ਹੀ ਤੁਹਾਨੂੰ ਰਾਹ ਸਿੱਧਾ ਦਿਖਾ ਦੂ, ਆਪਣੇ ਆਪ ਹੀ ਤੁਹਾਨੂੰ ਦੇ ਦੂਗਾ। ਇਹ ਨਹੀਂ ਵੀ ਜਿਹੜੇ ਬੰਦੇ ਕਹਿੰਦੇ ਨੇ, ਜੇ ਪੰਜਾਬੀ ਹੋਣ ਕਹਿੰਦੇ ਸੀ ਰੋਟੀ ਖਾਣੇ ਤੇ ਯੂਪੀ ਵਾਲੇ ਕਹਿੰਦੇ ਨੇ ਚੌਲ ਖਾਂਦੇ ਨੇ, ਚੌਲ ਨਾਲ ਹੀ ਢਿੱਡ ਭਰਨਾ, ਰੋਟੀ ਨਾਲ ਹੀ ਭਰਨਾ। ਜਿਹੜੇ ਗੋਰੇ ਨੇ ਉਹ ਬ੍ਰੈਡ ਹੀ ਖਾਈ ਜਾਂਦੇ ਨੇ, ਕਈ ਫਰੂਟ ਹੀ ਖਾਈ ਜਾਂਦੇ ਨੇ, ਕਈ ਮੱਛੀਆਂ ਨੂੰ ਗੇੜੇ ਦੇਈ ਜਾਂਦੇ ਨੇ, ਕਈ ਮੀਟ ਹੀ ਖਾਈ ਜਾਂਦੇ ਨੇ। ਪਰਮਾਤਮਾ ਦੇ ਆਪਣੇ ਢੰਗ ਬਣਾਏ ਨੇ, ਲੈਣੀ ਦੇਣੀ ਦੇ ਸੰਬੰਧ ਨੇ, ਕਰਮਾਂ ਦਾ ਹਿਸਾਬ ਕਿਤਾਬ ਉਹ ਤਾਂ ਆਪੇ ਭੁਗਤਣਾ, ਫਿਰ ਵੱਡਾ ਵਿਸ਼ਾ ਹੋ ਜੂ, ਇਹ ਡਿਫਰੈਂਟ ਟੌਪਿਕ ਹੈ। ਪਰ ਮੇਰਾ ਇਹ ਗੱਲ 100% ਯਕੀਨ ਹੈ ਕਿ ਸਾਨੂੰ ਕੰਟੀਨਿਊਸਲੀ ਜਿਹੜੀ ਆ ਉਹ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਨੋ ਮੈਟਰ ਵਾਟ। ਜਦੋਂ ਵੀ ਟਾਈਮ ਮਿਲੇ, ਘਰ 'ਚ ਮਾਹੌਲ ਇਸ ਤਰ੍ਹਾਂ ਬਣਾਓ ਜਿੱਥੇ ਮੈਡੀਟੇਸ਼ਨ ਚੱਲਦੀ ਹੋਵੇ, ਉੱਥੇ ਪਿਓ ਪੁੱਤ ਦਾ, ਨੂੰਹ ਸੱਸ ਦਾ, ਕੁੜੀ ਪਿਓ ਦਾ, ਹੋਰ ਗਵਾਂਢੀਆਂ ਦਾ ਪਿਆਰ ਬਣਿਆ ਰਹਿੰਦਾ। ਜਦੋਂ ਕਿਤੇ ਗਲਤੀ ਹੋ ਵੀ ਹੈ, ਤੁਸੀਂ ਕਰਕੇ ਚਲੋ, ਮੇਰੀ ਗੱਲ ਇੱਕ ਅਜਮਾ ਕੇ ਦੇਖ ਲਓ, ਮੈਂ ਤੁਹਾਨੂੰ ਜ਼ਿੰਦਗੀ ਦਾ ਆਪਣਾ ਤਿਆਰ ਦੱਸਾਂ ਕਿ ਕਾਮ ਹੈ, ਕਾਮ ਸਾਡੇ ਕੋਲੇ ਇਹ ਬਹੁਤ ਵੱਡੀ ਪਾਵਰ ਹੈ। ਰਿਸ਼ੀ ਮੁਨੀਆਂ ਨੂੰ ਨਹੀਂ ਬਖਸ਼ਦਾ, ਬਜ਼ੁਰਗਾਂ ਨੂੰ ਨਹੀਂ ਬਖਸ਼ਦਾ, ਮਰਨ ਵਾਲਾ ਹੋਵੇ ਫਿਰ ਵੀ ਕਾਮ ਦੇ ਮਗਰ ਲਾ ਕੇ ਖਰਾਬ ਕਰ ਜਾਂਦਾ ਹੈ। ਪਰ ਜੇ ਤੁਸੀਂ ਮੈਡੀਟੇਸ਼ਨ ਕਰਦੇ ਹੋ, ਜਦੋਂ ਤੁਹਾਡੇ ਖਿਆਲ ਆ ਜੇ ਨਾ, ਉਹ ਤਾਕਤ, ਉਹ ਪਰਮਾਤਮਾ, ਉਹ ਕੁੱਲ ਮਾਲਕ, ਉਹ ਵਾਹਿਗੁਰੂ, ਉਹ ਅੱਲਾ, ਤੁਹਾਨੂੰ ਉਹ ਗਲਤ ਕੰਮ ਨਹੀਂ ਹੋਣ ਦਿੰਦਾ। ਤੁਸੀਂ ਚੋਰੀ ਕਰਨ ਦੀ ਕੋਸ਼ਿਸ਼ ਕਰੋ, ਜਦੋਂ ਤੁਸੀਂ ਮੈਡੀਟੇਸ਼ਨ ਕਰਦੇ ਹੋ ਚੰਗੀ ਤਰ੍ਹਾਂ ਸੱਚੇ ਦਿਲੋਂ, ਉਹ ਇੱਕ ਦਿਨ ਅਜਿਹਾ ਆਉਂਦਾ, ਤੁਸੀਂ ਕਰਕੇ ਦੇਖੋ, ਬੇਈਮਾਨੀ ਹੋਣ ਨਹੀਂ ਦਿੰਦਾ। ਜੇ ਤੁਸੀਂ ਕਿਸੇ ਨਾਲ ਬੋਲਦੇ ਵੀ ਨਹੀਂ, ਨਫ਼ਰਤ ਤੋਂ ਤੁਹਾਨੂੰ ਲੋਕ ਗਾਲਾਂ ਵੀ ਕੱਢਦੇ ਨੇ, ਕੁਛ ਕਰਦੇ ਨੇ, ਪਰ ਜਦੋਂ ਕਿਤੇ ਤਕਲੀਫ 'ਚ ਹੁੰਦਾ, ਤੁਹਾਡੀ ਆਤਮਾ ਕਹਿੰਦੀ ਚਲੋ ਛੱਡੋ ਭਰਾ, ਦਫਾ ਕਰੋ, ਆਪਾਂ ਉਹ ਪਤਾ ਨਹੀਂ 4 ਦਿਨ ਦੀ ਜ਼ਿੰਦਗੀ ਉਹਨੇ ਬੋਲਣਾ ਕਿ ਨਹੀਂ ਬੋਲਣਾ, ਚਲੋ ਆਪਾਂ ਜਾ ਕੇ ਮੈਨੂੰ ਆਪਣੇ ਆਪ ਨੂੰ ਨੀਵਾਂ ਹੋ ਜਾਓ। ਸੋ ਨੀਵਾਂ ਹੋਣ ਨਾਲ ਲੋਕ ਤਾਂ ਤਮਾਸ਼ਾ ਦੇਖਦੇ ਨੇ, ਤੁਹਾਡੇ ਰਿਸ਼ਤੇਦਾਰ ਜਿਹੜੇ ਬੇਵਕੂਫ ਹੁੰਦੇ ਨੇ, ਉਹ ਤਾਂ ਕਹਿੰਦੇ ਨੇ ਦੇਖਿਆ ਜੀ ਉਹਦੇ ਘਰੇ ਚਲਿਆ ਗਿਆ, ਉਹਦੋਂ ਮਾਫੀ ਮੰਗ ਆਇਆ, ਉਹਨੂੰ ਐਂ ਕਰਤਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਰੱਬ ਦੇ ਦਰਗਾਹ ਦੇ ਵਿੱਚ ਸ਼ਾਬਾਸ਼ ਮਿਲਦੀ ਹੈ। ਸੋ ਮੇਰਾ ਟਾਈਮ ਆਪਣਾ ਸਮਾਪਤੀ ਦੀ ਵੱਲ ਹੈ। ਸਾਡੇ ਬਲਜੀਤ ਜੀ ਬਾਹਰ ਚਲੇ ਗਏ ਸੀ ਤੇ ਮੈਨੂੰ ਤਾਂ ਹੁਣ ਬੋਲਣ ਦੀ ਆਦਤ ਪਈ ਹੈ, ਕਿਉਂਕਿ ਜਿੰਨਾ ਚਿਰ ਘੰਟੀ ਨਹੀਂ ਖੜਕਦੀ ਤੇ ਮੈਂ ਬੋਲੀ ਜਾਂਦਾ। ਮੇਰਾ ਟਾਈਮ ਸਾਡਾ 1 ਮਿੰਟ ਹੀ ਰਹਿੰਦਾ। ਹੁਣ ਫਿਰ ਗਾਣਾ ਵੀ ਨਹੀਂ ਸੁਣਦੇ, ਚਲੋ ਆਪਾਂ ਵੈਸੇ ਸੁਣ ਲਈ ਤਾਂ ਬਹੁਤ ਵਧੀਆ ਪਿਆਰਾ ਗਾਣਾ ਸਵੇਰ ਦਾ, ਤੇ ਓਕੇ ਕਹਿੰਦੇ ਵੀ ਤੁਸੀਂ ਬੋਲ ਹੀ ਲਓ, ਹੁਣ ਗਾਣਾ ਨਹੀਂ ਹੋਣਾ। ਸੋ ਨੈਕਸਟ ਵੀਕ ਆਪਾਂ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ। ਮੇਰੀ ਬੇਨਤੀ ਹੈ ਕਿ ਡਾਕਟਰ ਅੰਕੁਸ਼ ਜਦੋਂ ਆਉਂਦੇ ਹੁੰਦੇ ਨੇ 4:05-6-7 ਤੇ ਤੁਸੀਂ ਸਵਾਲ ਜ਼ਰੂਰ ਪੁੱਛਿਆ ਕਰੋ। ਪੁੰਨ ਵਾਲੇ ਫਲ, ਪੁੰਨ ਤੇ ਫਲੀਆਂ ਦੋਨੇ ਗੱਲਾਂ ਨੇ, ਤੇ ਲੋਕਾਂ ਦਾ ਵੀ ਫਾਇਦਾ ਹੁੰਦਾ, ਤੁਹਾਨੂੰ ਵੀ ਪਤਾ ਲੱਗ ਜਾਂਦਾ, ਤੇ ਥੋੜਾ ਜਿਹਾ ਵੇਟ ਵੀ ਕਰ ਲਿਆ ਕਰੋ। ਆਪਾਂ 3-4-5 ਕਾਲਾਂ ਲੈਣੀਆਂ, ਕੋਈ ਜ਼ਿਆਦਾ ਨਹੀਂ। ਜਦੋਂ ਡਾਕਟਰ ਸਾਹਿਬ ਨੇ ਟਾਈਮ ਵਧਾਦਾ ਆਪਾਂ ਫੇਰ ਲਵਾਂਗੇ। ਇਹ ਰੂਹਾਨੀਅਤ ਤਾਂ ਹਰੇਕ ਨੂੰ ਹੀ ਆਉਂਦੀ ਹੈ, ਅੱਜ ਕੱਲ੍ਹ ਇਹੀ ਤਾਂ ਭੁਲੇਖਾ ਹਰੇਕ ਨੂੰ ਆਉਂਦੀ ਹੈ, ਪਰ ਆਪਾਂ ਕੋਸ਼ਿਸ਼ ਕਰੀਏ। ਇਹ ਵੀ ਮੈਨੂੰ ਐਂ ਕਹੀ ਜਾਂਦੇ ਬਸ ਹੁਣ ਬੰਦ ਕਰ ਦਿਓ, ਚਲੋ ਆਪਾਂ ਬੰਦ ਕਰ ਦਿੰਦੇ ਹਾਂ, ਪਰ ਮੇਰਾ ਪ੍ਰੋਗਰਾਮ ਅੱਗੇ ਤੁਸੀਂ ਸ਼ੇਅਰ ਕਰ ਦਿਆ ਕਰੋ ਕਿਸੇ ਪਾਸੇ, ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਫਾਇਦਾ ਹੋ ਜੂ, ਕੀ ਨੁਕਸਾਨ ਹੈ ਆਪਣਾ? ਜੇ ਤੁਸੀਂ ਆਪ ਵੀ ਸੁਣਦੇ ਹੋ, ਕਿਸੇ ਨੂੰ ਹੋਰ ਵੀ ਸ਼ੇਅਰ ਕਰ ਦਿਓ। ਜੇ ਤੁਹਾਨੂੰ ਲੱਗਦਾ ਕੋਈ ਗੱਲ ਦੱਸਣੀ ਹੈ, ਕੰਸਟਰਕਟਿਵ ਕ੍ਰਿਟਿਸਿਜ਼ਮ ਕਰਨੀ, ਯੂ ਆਰ ਮੋਰ ਦੈਨ ਵੈਲਕਮ। ਸੋ ਨੈਕਸਟ ਵੀਕ ਤੱਕ ਮੈਨੂੰ ਆਗਿਆ ਦਿਓ। ਥੈਂਕ ਯੂ ਵੈਰੀ ਮਚ। ਜੋ ਗਲਤੀ ਹੋਗੀ ਉਹਦੇ ਲਈ ਮਾਫੀ ਚਾਹੁੰਦਾ। ਥੈਂਕ ਯੂ।